नासक विघ्न के नासक श्री हर गोविंद शुभ सुमत पर काशक श्री हर राय नमो कार जो नमो कार जो श्री हर कृष्ण मनाए बहोरी तेग बहादुर परम कृपाल सतगुर परम कृपाल श्री गुरु गोविंद सिंह विशाल तारा पर पुन पुन सजी पुन पुन बंदो बार बार जगदीश विकई वेद सब वेद कर त्यागो सगल निखेद विखै भोग वंशा अधिक समझत सुन कर भेद वाहिगुरु जी का खालसा वाहिगुरु जी की फतेह सतगुरां दी साजी नवाजी गुरु की संगत धन गुरु गोबिंद सिंह महाराज का इतिहास सरवण करन वास्ते आपां गुरु दरबार विच प्राप्त होए हां। सिखां दे मन विच विचार चली है मरण तो उपरंत व्यक्ति नाल की हुंदा है, केड़ा मुक्त हुंदा है, केड़ा जन्मा विच पैंदा है। इस सवाल दे उपर सारिया ने अपनी वखरी वखरी राय प्रगट की है। कोई आखदा दुबधा विच नहीं पैना चाहिदा, कोई आखदा भरम विच नहीं पैना चाहिदा। सारिया ने आपो अपनी मत दे मुताबक आपो अपना विचार रखिया। धन गुरु गोबिंद सिंह महाराज साहब जिया ने समझाया, कह लगे गुरमुखो चार तरह के व्यक्ति होंगे संसार विच, ते चौवां व्यक्तियां विचों तीन वह ने जिन्हां दे उपर वेद की मर्यादा जां कह लईए धार्मिक ग्रंथ की मर्यादा लागू हुंदी है, ते जेड़े मगर एक बज जांदा है ना उहदे उपर वेद वाक लागू नहीं हुंदा। ਉਹ ਕਿਹੜਾ ਹੈ? ਜਿਸ ਨੂੰ ਕਿਹਾ ਜਾਂਦਾ ਹੈ ਮੁਕਤ, ਜਿਸ ਨੂੰ ਕਿਹਾ ਜਾਂਦਾ ਜਿਸ ਨੂੰ ਤੁਰੀਆ ਪਦ ਪ੍ਰਾਪਤ ਹੋ ਗਿਆ। ਇਹ ਬਚਨ ਆਪਾਂ ਕੱਲ੍ਹ ਬੜੇ ਵਿਸਥਾਰ ਨਾਲ ਸਰਵਣ ਕੀਤੇ। ਦੂਜਾ ਵਿਅਕਤੀ ਉਹ ਹੈ ਜਿਸ ਨੂੰ ਮਮੋਖੂ ਆਖਿਆ ਜਾਂਦਾ। ਮਮੋਖੂ ਤੋਂ ਭਾਵ ਜਿਹੜਾ ਜਗਿਆਸੂ ਹੈ, ਜਿਹਨੂੰ ਇੱਛਾ ਹੈ ਕਿ ਮੁਕਤ ਹੋਵਾਂ, ਛੋੜ ਵਲਾਇਤ ਦੇਸ ਗਏ। महाराज जियां दा वचन है ना कादे वास्ते, तौ कारण साहिबा रंग रते, तेरी प्राप्ति दे रंग विच रंगण वास्ते वो घर बार छड़ के तुर गए। सतगुरु पातशाह कहन लगे इच्छा लैके तुरे कि मुक्त होना है, पर
मुक्त अजे होया नहीं, होने का यतन करता पाया, कोशिश करता पाया। उसनू जग्यासु आख्या है, वह दूजा अधिकारी है, पर उदे उपर वेद का वचन लागू हुंदा है। कारण यह है कि वह वेद विचों लभदा पिया है भी किवें मुक्त होवां, किवें राह मिले। तो सतगुरु महाराज साहब जिया ने वचन लिखे, कहन लगे, जोगी जति जुगत में रहते कर कर भगवे भेस पए, तौ कारण साहिबा रंग रत्ते, तेरे नाम अनेकां रूप अनंता कहन न जाई तेरे गुण केते, दर घर महला हस्ती घोड़े छोड़ वलायत देस देस गए। घरां दे दरवाजे छड़ दते, आपां देश चले जाइए विदेश चले जाइए ते घर वेखण नूं घरां उहनूं जी करदा है ना। महाराज कहन लगे, दर घर महिला, महिला दे जिहड़े दर दरवाजे सन, महल वर्गे सोहणे घर छड के तुर पै, हस्ती घोड़े हाथी भी छड़ दिते, घोड़ियां दे सुख छड़ दिते, मोटर गड्डियां दे सुख छड़ दिते, कदे वास्ते छोड़ वलायत देश गए, दूर तो दूर चले गए। पर महाराज कहन लगे, कदे वास्ते, तौ कारण साहिबा रंग रते। वो जग्यासु ने जग्यासा लगी है, ये दूजा व्यक्ति है। दो तरह की विचार, दो तरह के व्यक्तियों की आप गलबात सरवण की है। अगे दो तरह के व्यक्ति हाले बाकी ने, वो केड़े ने महाराज अज दसणगे। आओ मन टकाइए, मिलके आखिए सतनाम श्री वाहिगुरु साहिब जी। विखई विद सब बेद कर त्यागे सकल निखेद। तीजा व्यक्ति वह है जिसनू विखई कहा जाता है। विखई तो भाव हुंदा गुरमुखो, जिस तरह वेद है ना, वेद विच दो तरह के कर्म लिखे ने, एक है विहत कर्म, दूजा है अविहत कर्म। विहत कर्म उसनू कहा जाता है जो ग्रंथ विच लिखिया भी ये काम नहीं करना, रोकिया जावे। जिवें मन लो कि गुरु गोबिंद सिंह पातशाह ने अमृत छकाया, तो अमृत छकाउंदिया बचन आख्या भी चार बजद कुरैतां नहीं करनी है, दस्या ना महाराज ने भी नहीं करनिया, ये रोकया महाराज ने, इनू कहिंदे विहत कर्म। जा महाराज जिया का बचन है, कुड़ी मार नड़ी मार सिर गुम मोने, इन्हां दे नाल मेल नहीं करना, ये विहत कर्म है, रोकया गया। जिन्हें लड़की की हत्या की है, नड़ी मार जिहड़ा तंबाकू खाण वाला, गुरु गोबिंद सिंह का हुक्म है तंबाकू खाण वाले नाल, जिन्हें लड़की की हत्या की है उहदे नाल, सिर गुम जिन्हें विचों केस कटे बाहरों रखे ने, मोने जिहड़े बिल्कुल ही कटे वालां वाले। जो अमृत की दात प्राप्त करते हैं उदो पंज प्यारे साहबान ये बचन दसते ने, इनू कहा जाता विहत कर्म गुरमत मुताबक। तो शास्त्रां विच ते बड़े बड़े बचन लिखे। महाराज कहन लगे, दो तरह के बचन ने, एक है विहत, एक है अविहत। विहत कर्म वह है जो करन वास्ते क्या है पर करदा नहीं। की क्या महाराज ने, गुर सतगुर गा जो सिख अखाए सो भलके उठ हर नाम ते आवे। ये आख्या महाराज ने भी, गुरु क्या सिखा अमृत वेले उठ। ते दूजा बजन, उदम करे भलके प्रभाती स्नान करे अमृत सरन, उपदेश गुरु हर हर जप जापै। ये बचन महाराज दे भी, ये काम करना है। की करना, अमृत वेले स्नान करके बाणी पढ़, ये काम करना है। दसा नौवां दी किरत कर, ये काम करना है। हुण ग्रंथ ते पढ़ लिया, ग्रंथ विच पता लग गया भी आ काम नहीं करना, आ काम करना है, समझ आ गई है। पर मन चाहुंदा है कि कर ही लवां, जिहड़े काम तो गुरु ने रोकिया, मन चाहुंदा भी वह काम कर ही लवां, इच्छा है करन दी। ते जिहड़ा काम गुरु ने आख्या कर, उहदे वल्लों आसा पासा वटदा भी ना ही करना पवे, सारी जावे। ये तीजे तरह का व्यक्ति हुंदा जिन्हों ज्ञान है। एक ते हुंदा ना बंदा बिल्कुल अनजाण है, बेसमझ है, उहनू पता ही नहीं चंगे माड़े दा जां धार्मिक ग्रंथ दा,
ਉਹ ਕਰਮ ਕਰੇ ਉਹ ਵੱਖਰੀ ਗੱਲ ਹੈ। ਇੱਕ ਵਿਅਕਤੀ ਉਹ ਹੈ ਜਿਹਨੂੰ ਸਭ ਕੁਝ ਪਤਾ ਵੀ ਗੁਰੂ ਪਾਤਸ਼ਾਹ ਦਾ ਹੁਕਮ ਕੀ ਹੈ ਅਤੇ ਧਾਰਮਿਕ ਗ੍ਰੰਥ ਕੀ ਕਹਿੰਦਾ, ਕਿਹੜੇ ਕੰਮ ਛੱਡਣੇ ਨੇ ਕਿਹੜੇ ਕਰਨੇ ਨੇ, ਪਤਾ ਹੁੰਦਿਆਂ ਵੀ ਲਾਲਸਾ ਰੱਖਣੀ ਗੁਰੂ ਦੇ ਹੁਕਮ ਦੇ ਉਲਟ ਚੱਲ ਪੈਣਾ। ਆਪਾਂ ਸਾਖੀ ਪੜ੍ਹਦੇ ਹਾਂ ਨਾ, ਅਜਾਮਲ ਨਾਮ ਦਾ ਇੱਕ ਵਿਦਵਾਨ ਹੈ ਗੁਰਮੁਖੋ, ਜਦੋਂ ਗੁਰੂ ਦੇ ਉਲਟ ਚੱਲੀਏ ਨਾ ਤਾਂ ਵੱਡੇ ਵੱਡੇ ਵਿਦਵਾਨਾਂ ਦੀਆਂ ਪੁੱਠੀਆਂ ਬਾਜ਼ੀਆਂ ਲੱਗ ਜਾਂਦੀਆਂ, ਅਸੀਂ ਤਾਂ ਕੁਝ ਵੀ ਨਹੀਂ। ਅਜਾਮਲ ਬ੍ਰਾਹਮਣ ਹੈ ਜਾਤੀ ਦਾ ਔਰ ਵੇਦ ਸ਼ਾਸਤਰ ਪੜ੍ਹਿਆ ਹੋਇਆ, ਇੰਨਾ ਵੱਡਾ ਵਿਦਵਾਨ ਹੈ, ਗੁਰੂ ਦੇ ਕੋਲ ਰੋਜ਼ ਜਾਂਦਾ। ਸਾਖੀ ਲੰਬੇਰੀ ਹੈ, ਆਪਾਂ ਥੋੜ੍ਹਾ ਜਿਹਾ ਬਚਨ ਹੀ ਸੁਣ ਲਈਏ। ਹੈ ਸੋਹਣਾ ਜਵਾਨ ਅਤੇ ਗੁਰੂ ਨੇ ਆਖਿਆ, ਕਹਿਣ ਲੱਗਾ, ਬੱਚਾ ਪੁੱਤਰ ਤੂੰ ਵਿੱਦਿਆ ਪੜ੍ਹਨ ਆਉਣਾ, ਬੜੀ ਵਿੱਦਿਆ ਪੜ੍ਹ ਲਈ ਹੈ, ਤੂੰ ਬੜਾ ਵੱਡਾ ਵਿਦਵਾਨ ਬਣਨਾ, ਪਰ ਇੱਕ ਬਚਨ ਚੇਤੇ ਰੱਖੀ, ਕਦੇ ਸ਼ਹਿਰ ਦੇ ਵਿੱਚੋਂ ਦੀ ਨਹੀਂ ਜਾਣਾ ਔਰ ਵਿੱਚੋਂ ਦੀ ਨਹੀਂ ਆਉਣਾ, ਬਾਰ ਬਾਰ ਸਾਡੇ ਕੋਲ ਆਇਆ ਕਰ ਔਰ ਬਾਰ ਬਾਰ ਜਾਇਆ ਕਰ। ਸੱਤ ਬਚਨ ਆਖਿਆ ਗੁਰੂ ਨੂੰ, ਜਾਂਦਾ ਰੋਜ਼ ਬਾਹਰੋਂ ਬਾਹਰੋਂ ਆ ਜਾਂਦਾ। ਇੱਕ ਦਿਨ ਮਨ ਵਿੱਚ ਸੋਚਿਆ, ਬਾਜ਼ਾਰ ਵਿੱਚ ਜਾ ਕੇ ਵੇਖਾਂ ਤਾਂ ਸਹੀ ਵੀ ਹੁੰਦਾ ਕੀ ਹੈ, ਗੁਰੂ ਨੇ ਰੁਕਿਆ ਹੈ ਪਰ ਰੁਕ ਜਾਣਾ ਚਾਹੀਦਾ ਸੀ ਨਾ, ਰੁਕਿਆ ਨਹੀਂ, ਵੀ ਵੇਖ ਹੀ ਲਵਾਂ ਵੀ ਕੀ ਹੁੰਦਾ। ਬਾਜ਼ਾਰ ਵਿੱਚੋਂ ਲੰਘਿਆ, ਵੇਸਵਾ ਦਾ ਘਰ ਦਿਸ ਪਿਆ, ਮਨ ਬਦਲ ਗਿਆ, ਇਹੋ ਜਿਹਾ ਬਦਲਿਆ, ਉਸੇ ਵੇਸਵਾ ਨਾਲ ਵਿਆਹ ਕਰਵਾਇਆ। ਸ਼ਰੀਕੇ ਕਬੀਲੇ ਭਾਈਚਾਰੇ ਨੇ ਸਮਾਜ ਨੇ ਸਾਰਿਆਂ ਨੇ ਬਹਿਸ਼ਕਾਰ ਕਰ ਦਿੱਤਾ, ਕੱਢ ਦਿੱਤਾ ਵੀ ਨਿਕਲ ਜਾ ਸ਼ਹਿਰੋਂ ਪਿੰਡੋਂ, ਦਿਸਣਾ ਨਹੀਂ ਚਾਹੀਦਾ। ਪਰ ਇਹ ਸਭ ਕੁਝ ਹੋਇਆ ਕਿਉਂ, ਕੋਈ ਨਹੀਂ ਕਥਾ ਸੁਣਦਾ, ਗ੍ਰੰਥ ਬੜੇ ਪੜ੍ਹਿਆ, ਵਿਦਵਾਨ ਬੜਾ, ਕੋਈ ਨਹੀਂ ਸੁਣਦਾ। ਕਹਿਣ ਲੱਗੇ, ਨਹੀਂ ਤੇਰੇ ਕੋਲੋਂ ਬਚਨ ਨਹੀਂ ਸੁਣਨਾ, ਕਿਉਂ, ਰਹਿਤ ਅਵਰ ਕਸ਼ ਅਵਰ ਕਮਾਵਤ, ਗ੍ਰੰਥ ਕੁਝ ਕਹਿੰਦਾ ਤੂੰ ਕੁਝ ਕੀਤਾ। ਅਤੇ ਫਿਰ ਸੰਤ ਮਿਲ ਗਏ ਰੱਬ ਦੇ ਪਿਆਰੇ, ਹੁਣ ਉਹਨਾਂ ਨੂੰ ਵੀ ਪਤਾ ਹੈ ਵੀ ਜੇ ਇਹਨੂੰ ਕਿਹਾ ਨਾ ਵੀ ਗ੍ਰੰਥ ਵਿੱਚ ਇਹ ਲਿਖਿਆ ਅਤੇ ਤੂੰ ਆਹ ਕੰਮ ਕਰ, ਇਹਨੇ ਮੰਨਣਾ ਨਹੀਂ, ਕਿਉਂਕਿ ਅਣਜਾਣ ਬੰਦਾ ਤਾਂ ਆਪਣੀ ਗਲਤੀ ਵੀ ਮੰਨ ਲੈਂਦਾ ਔਰ ਕਹਿ ਦੇ ਮੁਤਾਬਕ ਚੱਲ ਵੀ ਪੈਂਦਾ, ਪਰ ਗੁਰਮੁਖੋ ਵਿਦਵਾਨ ਬੰਦਾ ਕਦੇ ਨਹੀਂ ਜੇ ਗਲਤੀ ਮੰਨਦਾ, ਉਹਨੇ ਆਪਣਾ ਸਿਰ ਅੱਗੇ ਡਾਹੀ ਜਾਣਾ ਡਾਹੀ ਜਾਣਾ ਵਿੱਦਿਆ ਦੇ ਬਲ ਦੇ ਨਾਲ ਵੀ, ਜੇ ਇਸ ਤਰ੍ਹਾਂ ਹੋ ਸਕਦਾ ਤਾਂ ਇਸ ਤਰ੍ਹਾਂ ਕਿਉਂ ਨਹੀਂ ਹੋ ਸਕਦਾ। ਵਿਦਵਾਨ ਬੰਦਾ ਗਲਤੀ ਨਹੀਂ ਮੰਨਦਾ ਔਰ ਕਿਸੇ ਦੇ ਕਹਿਣੇ ਮੁਤਾਬਕ ਨਹੀਂ ਚੱਲਦਾ। ਅਤੇ ਅੱਜ ਕੱਲ੍ਹ ਦਾ ਤਾਂ ਗੁਰਮੁਖੋ ਹਾਲ ਹੀ ਹੋ ਗਿਆ, ਇੱਕ ਬਿਆਨ ਆਉਂਦਾ ਨਾ ਕਿਸੇ ਦਾ, ਕਿਸੇ ਵੀ ਪ੍ਰਥਾਏ ਧਰਮ ਦੇ ਪ੍ਰਥਾਏ, ਤਾਂ ਦੂਜਾ ਬੰਦਾ ਝੱਟ ਹੀ ਲਾਈਵ ਹੋ ਜਾਂਦਾ, ਇਹਨੂੰ ਨਹੀਂ ਪਤਾ ਹੁਣ ਮੈਂ ਦੱਸਦਾ ਹਾਂ, ਦੂਜਾ ਹਟਦਾ ਫਿਰ ਤੀਜਾ ਸ਼ੁਰੂ ਹੋ ਜਾਂਦਾ, ਚੌਥਾ ਸ਼ੁਰੂ ਹੋ ਜਾਂਦਾ, ਹਰੇਕ ਹੀ ਆਪਣੇ ਆਪ ਨੂੰ ਧਰਮ ਦੀ ਡਿਗਰੀ ਲੈ ਕੇ ਬੈਠਾ ਵੀ ਜੋ ਮੈਂ ਕਹਿੰਦਾ ਪਿਆ ਉਹ ਠੀਕ ਹੈ, ਹਰੇਕ ਬੰਦਾ ਇਸੇ ਪਾਸੇ ਨੂੰ ਚੱਲਿਆ। ਸੋਸ਼ਲ ਮੀਡੀਆ ਖੋਲ੍ਹ ਕੇ ਵੇਖ ਲਓ, ਇਹ ਕੁਝ ਹੁੰਦਾ ਪਿਆ, ਕਥਾ ਨਹੀਂ ਹੋ ਰਹੀ ਹੈ, ਨਾ ਗੁਰੂ ਦਾ ਇਤਿਹਾਸ ਸੁਣਾਇਆ ਜਾ ਰਿਹਾ, ਨਾ ਗੁਰਬਾਣੀ ਦੇ ਅਰਥ ਸੁਣਾਏ ਜਾ ਰਹੇ ਨੇ, ਨਹੀਂ ਸੁਣਾਏ ਜਾ ਰਹੇ। ਗੁਰਬਾਣੀ ਦਾ ਅਰਥ ਪੜ੍ਹਨਾ ਬੜਾ ਔਖਾ, ਗ੍ਰੰਥ ਪੜ੍ਹਨੇ ਪੈਣਗੇ, ਉਸਤਾਦਾਂ ਦੀਆਂ ਮਾਰਾਂ ਖਾਣੀਆਂ ਪੈਣਗੀਆਂ, ਟੀਕਾ ਟਿੱਪਣੀ ਕਰਨਾ ਬੜਾ ਸੌਖਾ, ਤੁਰੇ ਜਾਂਦੇ ਤਾਂ ਟੀਕਾ ਟਿੱਪਣੀ ਕਰ ਲਓ। ਪਰ ਬਚਨ ਇਹ ਹੈ, ਹੁਣ ਸਾਧੂ ਨੂੰ ਪਤਾ ਹੈ ਵੀ ਜੇ ਇਹਨੂੰ ਕਹਿਤਾ ਨਾ ਵੀ ਅਜਾਮਲ ਫਲਾਣੇ ਗ੍ਰੰਥ ਵਿੱਚ ਇਹ ਲਿਖਿਆ ਅਤੇ ਇਹ ਕੰਮ ਕਰ, ਇਹਨੇ ਮੰਨਣਾ ਨਹੀਂ, ਕਿਉਂਕਿ ਗ੍ਰੰਥ ਤਾਂ ਪਹਿਲਾਂ ਹੀ ਪੜ੍ਹੀ ਬੈਠਾ ਹੈ। ਅਤੇ ਸਾਧੂ ਦਾ ਤਰੀਕਾ ਬੜਾ ਚੰਗਾ ਹੁੰਦਾ, ਉਹਨਾਂ ਨੇ ਆਖਿਆ ਤਰੀਕਾ ਇਹ ਹੈ, ਪੁੱਤਰ ਦਾ ਨਾਮ ਹੀ ਨਾਰਾਇਣ ਰੱਖ, ਤੇਰਾ ਭਲਾ ਹੋਵੇਗਾ। ਅਤੇ ਭਲਾ ਹੋ ਗਿਆ। ਅਜਾਮਲ ਪਾਪੀ ਜਗ ਜਾਣੈ ਨਿਮਖ ਮਾਹੇ ਨਿਸਤਾਰਾ। ਪਰ ਗੁਰਮੁਖੋ ਅਜਾਮਲ ਪਾਪੀ ਬਣਿਆ ਕਿਉਂ, ਤਾਂ ਬਣਿਆ ਕਿਉਂਕਿ ਗੁਰੂ ਦਾ ਬਚਨ ਨਹੀਂ ਮੰਨਿਆ, ਜੇ ਗੁਰੂ ਦੇ ਕਹਿਣੇ 'ਤੇ ਚੱਲਦਾ ਇਹ ਕੁਝ ਹੋਣਾ ਹੀ ਨਹੀਂ ਸੀ, ਪਰ ਨਹੀਂ ਚੱਲਿਆ ਅਤੇ ਤਾਂ ਹੀ ਹੋਇਆ ਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਜੇ ਕੇਸਰੀ ਚੰਦ ਰਾਜਾ ਹਾਥੀ ਲੈ ਕੇ ਆਇਆ, ਮੇਰੇ ਕੋਲ ਵੀ ਹਾਥੀ ਬੈਠਾ ਦੁਨੀ ਚੰਦ, ਮੈਂ ਲੜਾ ਦਿਆਂਗਾ ਉਹਨਾਂ ਦੇ ਨਾਲ। ਗੁਰੂ ਦਾ ਬਚਨ ਚੰਗਾ ਨਹੀਂ ਲੱਗਾ, ਭੱਜ ਗਿਆ, ਕੰਨ ਤੋਂ ਟੱਪ ਗਏ। ਸਾਖੀਆਂ ਲੰਮੀਆਂ ਨੇ ਆਪਾਂ ਸਰਵਣ ਕੀਤੀਆਂ, ਲੱਤ ਟੁੱਟ ਗਈ, ਘਰੇ ਗਿਆ, ਸੱਪ ਲੜ ਕੇ ਮਰ ਗਿਆ। ਗੁਰੂ ਤੋਂ ਮੁਕਰ ਹੋਣਾ, ਬੇਮੁੱਖ ਹੋ ਜਾਣਾ। ਸਤਿਗੁਰੂ ਕਹਿਣ ਲੱਗੇ, ਵਖਈ ਵਿਦ ਸਭ ਵੇਦ ਕਰ। ਵਖਈ ਪੁਰਸ਼ ਉਹਨੂੰ ਕਿਹਾ ਜਾਂਦਾ ਹੈ ਜਿਹੜਾ ਵੇਦਾਂ ਦੀ ਮਰਿਆਦਾ ਜਾਣਦਾ ਹੈ, ਸ਼ਾਸਤਰਾਂ ਵਿੱਚ ਕੀ ਲਿਖਿਆ ਇਹ ਵੀ ਜਾਣਦਾ ਹੈ। ਸਿੱਖ ਧਰਮ ਦੀ ਗੱਲ ਕਰ ਲਈਏ, ਮਰਿਆਦਾ ਵਿੱਚ ਕੀ ਲਿਖਿਆ,
ਰਹਿਤਨਾਮਿਆਂ ਵਿੱਚ ਕੀ ਲਿਖਿਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਕੀ ਲਿਖਿਆ, ਹੋਰਾਂ ਗ੍ਰੰਥਾਂ ਵਿੱਚ ਕੀ ਲਿਖਿਆ, ਜਾਣਦਾ ਸਭ ਕੁਝ ਹੈ। ਇਹ ਵੀ ਪਤਾ ਵੀ ਇਹਨਾਂ ਕੰਮਾਂ ਤੋਂ ਮਹਾਰਾਜ ਨੇ ਰੋਕਿਆ, ਇਹ ਵੀ ਪਤਾ ਵੀ ਆਹ ਕੰਮ ਕਰਨ ਵਾਸਤੇ ਮਹਾਰਾਜ ਨੇ ਆਖਿਆ। ਦੋਨਾਂ ਤਰ੍ਹਾਂ ਦੇ ਕਰਮ ਜਾਣਦਾ ਹੈ, ਛੱਡਣ ਵਾਲੇ ਔਰ ਕਰਨ ਵਾਲੇ। ਪਰ ਮਨ ਫਿਰ ਵੀ ਲਲਚਾਇਮਾਨ ਹੁੰਦਾ ਵੀ ਜੇ ਕਿਤੇ ਮੌਕਾ ਮਿਲੇ ਤਾਂ ਆਸਾ ਪਾਸਾ ਕਰਕੇ ਮੈਂ ਕਰਕੇ ਤਾਂ ਵੇਖਾਂ ਭਲਾ ਕੀ ਬਣਦਾ। ਉਹਨੂੰ ਵਿਖਾਈ ਕਿਹਾ ਮਹਾਰਾਜ। ਚਾਰ ਤਰ੍ਹਾਂ ਦੇ ਵਿਅਕਤੀ ਨੇ ਨਾ, ਇੱਕ ਮੁਕਤ ਹੋ ਗਿਆ, ਇੱਕ ਮੁਕਤ ਹੋਣ ਵਾਲੇ ਰਾਹ 'ਤੇ ਤੁਰਿਆ ਹੈ, ਤੀਜਾ ਉਹ ਹੈ ਜਿਹੜਾ ਤੁਰਿਆ ਨਹੀਂ ਕੇਵਲ ਧਾਰਮਿਕ ਗ੍ਰੰਥਾਂ ਦੀ ਸੋਝੀ ਰੱਖਦਾ ਹੈ। ਵਿਹਤ ਅਤੇ ਅਵਿਹਤ ਕਰਮ, ਇਹ ਵਿਦਾਂਤ ਦੇ ਬਚਨ ਨੇ। ਵਿਦਾਂਤ ਦਾ ਗ੍ਰੰਥ ਪੜ੍ਹੀਏ ਨਾ, ਉਹਦੇ ਵਿੱਚ ਇਹਨਾਂ ਬਚਨਾਂ ਨੂੰ ਬੜੀ ਤਰ੍ਹਾਂ ਖੋਲ੍ਹ ਕੇ ਲਿਖਿਆ। ਉਹ ਕਰਮ ਜਿਹੜਾ ਗੁਰੂ ਵੱਲੋਂ ਨਹੀਂ ਕਰਨ ਵਾਸਤੇ ਕਿਹਾ, ਉਹ ਕਰਮ ਜਿਹੜਾ ਗੁਰੂ ਵਾਸਤੋਂ ਕਰਨ ਵਾਸਤੇ ਕਿਹਾ। ਸਹਿਸਕ੍ਰਿਤੀ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਨੇ ਲਿਖਿਆ, ਕਹਿਣ ਲੱਗੇ ਅਖਾਦ ਅਖਾਦਿਅੰ। ਅਖਾਦ ਤੋਂ ਭਾਵ ਜਿਹੜੀ ਚੀਜ਼ ਨਹੀਂ ਖਾਣ ਵਾਲੀ। ਜਿਵੇਂ ਮੰਨ ਲਓ ਸਿੱਖਾਂ ਦੇ ਵਿੱਚ ਮਨਾਹੀ ਹੈ ਵੀ ਬੀੜੀ ਸਿਗਰਟ ਜਾਂ ਤੰਬਾਕੂ ਦੀ ਵਰਤੋਂ ਨਹੀਂ ਕਰਨੀ ਹੈ, ਸ਼ਰਾਬ ਦੀ ਵਰਤੋਂ ਨਹੀਂ ਕਰਨੀ ਹੈ, ਕਿਸੇ ਤਰ੍ਹਾਂ ਦਾ ਨਸ਼ਾ, ਭਾਂਗ ਮਾਸਲੀ ਸੁਰਾ ਪਾਨ, ਜੋ ਜੋ ਪ੍ਰਾਣੀ ਖਾਹੇ, ਤੀਰਥ ਵਰਤ ਨੇਮ ਕੀਏ, ਸਭੇ ਰਸਾਤਲ ਜਾਹੇ। ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਬਚਨ ਹੈ ਨਾ। ਮਹਾਰਾਜ ਨੇ ਭਾਂਗ ਕਹੀਏ, ਮੁਰਗਾ ਮੱਛੀ ਇਸ ਤਰ੍ਹਾਂ ਦੇ ਜੀਵਾਂ ਨੂੰ ਮਾਰ ਕੇ ਖਾਣਾ, ਅਤੇ ਭਾਂਗ ਦਾ ਅਰਥ ਕਈਆਂ ਨੇ ਭੰਗ ਵੀ ਕੀਤਾ ਹੈ। ਰੋਕਿਆ ਮਹਾਰਾਜ ਨੇ, ਪਰ ਕੁਝ ਲੋਕ ਕਰਦੇ ਨਾ, ਮਾਸ ਵੀ ਖਾਂਦੇ, ਸ਼ਰਾਬ ਵੀ ਪੀਂਦੇ, ਤੰਬਾਕੂ ਵੀ ਖਾਂਦੇ, ਬੀੜੀ ਵੀ, ਜਿਹਨੂੰ ਨਿਹੰਗ ਸਿੰਘ ਕਹਿੰਦੇ ਗਧੀ ਚੁੰਘਣਾ ਚੁੰਘਦੇ ਪਏ। ਪਤਾ ਹੈ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਕੀ ਹੈ, ਪਰ ਫਿਰ ਪਤਾ ਹੁੰਦਿਆਂ ਵੀ ਕਰਮ ਕਰਦਾ ਪਿਆ। ਅਤੇ ਇੱਕ ਉਹ ਬਚਨ ਹੈ ਜਿਹੜਾ ਕਰਨਾ ਹੈ, ਕਰਨਾ ਕੀ ਹੈ, ਅੰਮ੍ਰਿਤ ਵੇਲੇ ਉੱਠਣਾ, ਨਾਮ ਜਪਣਾ, ਦਸਾਂ ਨੌਵਾਂ ਦੀ ਕਿਰਤ ਕਰਨੀ ਹੈ, ਪਰ ਕਰਦਾ ਕੁਝ ਨਹੀਂ, ਨਾ ਅੰਮ੍ਰਿਤ ਵੇਲੇ ਉੱਠਦਾ, ਨਾ ਨਾਮ ਜਪਦਾ, ਨਾ ਦਸਾਂ ਨੌਵਾਂ ਦੀ ਕਿਰਤ ਕਰਦਾ। ਰਹਿਤ ਅਵਰ ਕਸ਼ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁੱਖੋਂ ਗੰਢ ਲਾਵਤ। ਮਨ ਦੇ ਅੰਦਰੋਂ ਕੋਈ ਨਹੀਂ ਜੁੜਿਆ ਰੱਬ ਦੇ ਨਾਲ, ਮੂੰਹ ਦੇ ਨਾਲ ਬੜੀਆਂ ਮਿੱਠੀਆਂ ਗੱਲਾਂ ਕਰਕੇ ਬੜੀ ਨਿਮਰਤਾ ਵਿਖਾਉਂਦਾ, ਮੈਂ ਤਾਂ ਦਾਸ ਹਾਂ, ਮੈਂ ਤਾਂ ਸੇਵਕ ਹਾਂ, ਮੈਂ ਤਾਂ ਸੇਵਾਦਾਰ ਹਾਂ, ਮੈਂ ਤਾਂ ਨਿਮਾਣਾ ਹਾਂ, ਮੈਂ ਤਾਂ ਨਿਤਾਣਾ ਹਾਂ। ਜਾਨਣ ਹਾਰ ਪ੍ਰਭੂ ਪ੍ਰਵੀਨ, ਪ੍ਰਵੀਨ ਕਿਹਾ ਹੈ ਅੰਤਰਜਾਮੀ ਨੂੰ। ਜਿੱਥੇ ਪਰਮਾਤਮਾ ਦੇ ਨਾਲ ਪ੍ਰਵੀਨ ਸ਼ਬਦ ਆਉਂਦਾ ਨਾ, ਵਿਦਵਾਨ ਇਹਦਾ ਅਰਥ ਲਾਉਂਦੇ ਨੇ ਅੰਤਰਜਾਮੀ। ਅਤੇ ਜੇ ਪ੍ਰਵੀਨ ਸ਼ਬਦ ਕਿਸੇ ਬੰਦੇ ਦੇ ਨਾਲ ਆ ਜਾਵੇ ਤਾਂ ਫਿਰ ਉਹਦਾ ਅਰਥ ਲਾਇਆ ਜਾਂਦਾ ਚਤੁਰ ਅਤੇ ਚਲਾਕ। ਜਦੋਂ ਵਿੱਦਿਆ ਪੜ੍ਹੀਏ ਨਾ, ਉਦੋਂ ਵਿੱਦਿਆ ਗੁਰੂ ਇਸੇ ਬਚਨ ਦੱਸ ਦਿੰਦੇ। ਜਾਨਣ ਹਾਰ ਪ੍ਰਭੂ ਪ੍ਰਵੀਨ, ਉਹ ਪਰਮਾਤਮਾ ਅੰਤਰਜਾਮੀ ਹੈ, ਦੁਨੀਆ ਨੂੰ ਮਿੱਠੀ ਗੱਲ ਕਹਿ ਕੇ ਮੋਹ ਸਕਦਾ, ਤੇਰੇ ਅੰਦਰ ਕੀ ਹੈ ਉਹ ਜਾਣਦਾ ਹੈ। ਜਾਨਣ ਹਾਰ ਪ੍ਰਭੂ ਪ੍ਰਵੀਨ, ਬਾਹਰ ਭੇਖ ਨਾ ਕਹੂੰ ਪੀਣ, ਬਾਹਰੋਂ ਭਾਵੇਂ ਮੈਂ ਚੋਲਾ ਪਾ ਲਵਾਂ, ਭਾਵੇਂ ਭਗਵੇਂ ਕੱਪੜੇ ਪਾ ਲਵਾਂ, ਸਾਧੂ ਬਣ ਜਾਵਾਂ, ਸੰਨਿਆਸੀ ਬਣ ਜਾਵਾਂ, ਜੰਗਮ ਬਣ ਜਾਵਾਂ, ਬਾਹਰਲੇ ਭੇਖ ਦੇ ਨਾਲ ਉਹਨੇ ਭਿੱਜਣਾ ਨਹੀਂ ਹੈ। ਅਵਰ ਉਪਦੇਸ਼ ਆਪ ਨਾ ਕਰੇ, ਆਵਤ ਜਾਵਤ ਜਨਮੈ ਮਰੈ। ਇਹ ਉਹਨਾਂ ਦੀ ਕਹਾਣੀ ਹੈ ਜਿਨ੍ਹਾਂ ਨੇ ਗ੍ਰੰਥ ਪੜ੍ਹ ਲਿਆ, ਗ੍ਰੰਥ ਦਾ ਗਿਆਨ ਲੈ ਲਿਆ, ਪਰ ਗਿਆਨ ਲੈਣ ਤੋਂ ਮਗਰੋਂ ਵੀ ਮਨ ਲਲਚਾਉਂਦਾ ਪਿਆ ਵੀ ਕਰ ਹੀ ਲਵਾਂ। ਭਾਈ ਜੋਗਾ ਸਿੰਘ ਦੀ ਸਾਖੀ ਆਪਾਂ ਪੜ੍ਹਦੇ ਨਾ, ਭਾਈ ਜੋਗਾ ਜੀ ਪਿਸ਼ਾਵਰ ਦੇ ਵਿੱਚ ਵਿਆਹ ਕਰਵਾਉਂਦੇ ਪਏ, ਅਤੇ ਮਹਾਰਾਜ ਦਾ ਸੁਨੇਹਾ ਮਿਲਿਆ, ਭਾਈ ਜੋਗਾ ਸਿੰਘ ਛੇਤੀ ਆ ਜਾਓ। ਚੱਲ ਪਿਆ ਕਿ ਗੁਰੂ ਪਾਤਸ਼ਾਹ ਨੇ ਬੁਲਾਇਆ, ਰਸਤੇ ਵਿੱਚ ਆਇਆ ਹੁਸ਼ਿਆਰਪੁਰ ਨਾਮ ਦਾ ਸ਼ਹਿਰ ਆ ਗਿਆ, ਅਤੇ ਕਿਸੇ ਵੇਸਵਾ ਦਾ ਘਰ ਵੇਖ ਲਿਆ। ਹੁਣ ਪਤਾ ਹੈ ਵੀ ਇੱਥੋਂ ਮਹਾਰਾਜ ਦੀ ਮਨਾਹੀ ਹੈ ਇਹ ਕੰਮ ਕਰਨ ਦੀ, ਪਤਾ ਹੈ ਨਾ, ਪਰ ਮਨ 'ਤੇ ਲਲਚਾਉਂਦਾ ਪਿਆ ਨਾ, ਵਾਰ ਵਾਰ ਵੇਖਦਾ ਮੌਕਾ ਮਿਲੇਗਾ ਤਾਂ ਮੈਂ ਜਾਵਾਂਗਾ, ਮੌਕਾ ਮਿਲੇਗਾ। ਮੌਕਾ ਵੇਖਦਿਆਂ ਵੇਖਦਿਆਂ ਦਿਨ ਚੜ ਗਿਆ, ਡਰਦਾ ਵੀ ਹੈ ਵੀ ਦੁਨੀਆ ਨਾ ਵੇਖ ਲਵੇ। ਡਰਦਾ ਕਿਉਂ ਹੈ, ਕਿਉਂਕਿ ਪਤਾ ਹੈ ਵੀ ਇਹ ਕੰਮ ਮਾੜਾ ਜਿਹੜਾ ਮੈਂ ਕਰਨ ਲੱਗਾ, ਗੁਰੂ ਵੱਲੋਂ ਰੋਕਿਆ ਕੰਮ ਮੈਂ ਕਰਨ ਲੱਗਾ। ਮਨ ਲਲਚਾਉਂਦਾ ਪਿਆ ਕਰਨ ਵਾਸਤੇ,
ਉੱਥੇ ਸਿਰ ਉੱਪਰ ਠਾਡਾ ਗੁਰਸੂਰਾ ਨਾਨਕ ਤਾਕੇ ਕਾਰਜ ਉੱਤੇ ਸਤਿਗੁਰੂ ਅੱਗੇ ਜਾ ਕੇ ਖੜ ਗਿਆ ਵੀ ਨਹੀਂ ਇੱਧਰ ਨਹੀਂ ਜਾਣਾ ਹੈ, ਮਨ 'ਤੇ ਲਲਚਾ ਗਿਆ ਨਾ, ਮਨ 'ਤੇ ਬਦਲ ਗਿਆ ਨਾ ਜਾ ਕੇ। ਇਹਨੂੰ ਕਹਿੰਦੇ ਵਖਈ ਪੁਰਸ਼। ਵਖਈ ਤੋਂ ਭਾਵ ਹੁੰਦਾ ਗਰਮ ਗ੍ਰੰਥ ਪੜ੍ਹ ਲਿਆ, ਗਿਆਨ ਹੈ ਕਿਹੜਾ ਕੰਮ ਕਰਨਾ ਕਿਹੜਾ ਨਹੀਂ ਕਰਨਾ, ਸੋਝੀ ਹੁੰਦਿਆਂ ਮਨ ਲਲਚਾਏ ਮਾਨ ਹੋਣਾ, ਇੱਛਾ ਰਹਿ ਜਾਣ ਵੀ ਇਹ ਕਰਮ ਕਰਨਾ ਚਾਹੀਦਾ ਸੀ। ਸਤਿਗੁਰੂ ਫਰਮਾਉਂਦੇ ਹਨ ਵਿਖੇ ਭੋਗ ਵੰਸ਼ਾ ਅਧਿਕ ਸਮਝਤ ਸੁਣ ਕਰ ਭੇਦ। ਸ਼ਾਸਤਰ ਵੇਦ ਗੱਲਾਂ ਨੂੰ ਨਕਾਰਦਾ ਹੈ, ਨਖੇਧੀ ਨੂੰ ਤਿਆਗਦਾ ਹੈ, ਪਰ ਵਿਖੇ ਭੋਗ ਦੀਆਂ ਵਾਸ਼ਨਾ ਪ੍ਰਬਲ ਰਹਿੰਦੀਆਂ ਨੇ। ਦੁਨੀਆ ਨੂੰ ਦੱਸਦਾ ਹੈ ਫਲਾਣੇ ਗ੍ਰੰਥ ਵਿੱਚ ਇਹ ਲਿਖਿਆ, ਅਤੇ ਕੁਝ ਸਾਖੀਆਂ ਘਟਨਾਵਾਂ ਆਪਾਂ ਰੋਜ਼ ਕਥਾ ਸਰਵਣ ਕਰਦੇ, ਤਕਰੀਬਨ ਆਪਾਂ ਸਾਰੀਆਂ ਸਾਖੀਆਂ ਗੱਲਾਂ ਪਹਿਲਾਂ ਸੁਣੀਆਂ ਹੋਈਆਂ। ਸਾਖੀ ਵਾਰ ਵਾਰ ਸੁਣਾਉਣ ਦਾ ਮਨ ਨਹੀਂ ਹੈ ਕਿਉਂਕਿ ਸੁਣੀਆਂ ਹੋਈਆਂ। ਦੂਜਿਆਂ ਵਾਸਤੇ ਧਾਰਮਿਕ ਗ੍ਰੰਥ ਕੁਝ ਕਹਿੰਦਾ, ਆਪਣੇ ਵਾਸਤੇ ਕੁਝ ਕਹਿੰਦਾ। ਇਹ ਗੁਰੂ ਨੇ ਮਨ੍ਹਾ ਕੀਤਾ, ਇਨਸਾਫ਼ ਬਰਾਬਰ ਹੈ, ਜੇ ਬਰਾਬਰਤਾ ਨਹੀਂ ਹੈ ਤਾਂ ਫਿਰ ਇਨਸਾਫ਼ ਨਹੀਂ, ਫਿਰ ਗ੍ਰੰਥ ਪੜ੍ਹੇ ਦਾ ਲਾਭ ਨਹੀਂ। ਜਿਵੇਂ ਕਿਸੇ ਵਿਅਕਤੀ ਦੇ ਕੋਲੋਂ ਕਿਸੇ ਵੱਡੇ ਪੰਡਿਤ ਦਾ ਕੋਈ ਬਲਦ ਮਰ ਗਿਆ ਅਤੇ ਜਾ ਕੇ ਉਹਨੂੰ ਕਹਿਣ ਲੱਗਾ ਜੀ ਬਲਦ ਮਰ ਜਾਵੇ ਤਾਂ ਕੀ ਸਜ਼ਾ ਮਿਲਦੀ ਹੈ, ਉਹਨੂੰ ਇਹ ਨਹੀਂ ਪਤਾ ਵੀ ਬਲਦ ਮੇਰਾ ਹੀ ਮਰਿਆ। ਕਹਿਣ ਲੱਗਾ ਵੀ ਬਲਦ ਮਰ ਗਿਆ, ਬਲਦ ਦੀ ਮੌਤ ਆਈ ਹੈ ਅਤੇ ਮਰ ਗਿਆ, ਇਹਦੀ ਸਜ਼ਾ ਕੋਈ ਨਹੀਂ ਹੈ, ਤੂੰ ਜਾ ਸਕਦਾ। ਉਹ ਵਿਅਕਤੀ ਕਹਿਣ ਲੱਗਾ ਵੀ ਪੰਡਿਤ ਜੀ ਉਹ ਬਲਦ ਤੁਹਾਡਾ ਸੀਗਾ ਜਿਹੜਾ ਮਰਿਆ। ਕਹਿਣ ਲੱਗਾ ਫਿਰ ਤਾਂ ਗ੍ਰੰਥ ਵੇਖਣਾ ਪਵੇਗਾ। ਗ੍ਰੰਥ ਪੜ੍ਹ ਲਿਆ, ਲਾਲ ਕਿਤਾਬ ਪੜ੍ਹ ਲਈ, ਉਹਦੇ ਦੋ ਚਾਰ ਵਰਕੇ ਇੱਧਰ ਨੂੰ ਦੋ ਚਾਰ ਇੱਧਰ ਨੂੰ ਪਲਟ ਕੇ ਕਹਿਣ ਲੱਗਾ ਵੀ ਜੇ ਤਾਂ ਨਰਕਾਂ 'ਚ ਪੈਣਾ ਤਾਂ ਠੀਕ ਹੈ, ਜੇ ਬਚਣਾ ਚਾਹੁੰਦਾ ਤਾਂ 150 ਰੁਪਇਆ ਲੱਗੇਗਾ। ਫਿਰ ਧਰਮ 'ਤੇ ਨਹੀਂ ਨਾ ਇੱਥੇ ਰਹਿ ਗਿਆ, ਜੇ ਕਿਸੇ ਦਾ ਹੈ ਤਾਂ ਫਿਰ ਮਾਫ਼ ਹੈ, ਜਾ ਕੋਈ ਨਹੀਂ ਉਹਦੀ ਮੌਤ ਆਈ ਸੀ ਉਹ ਮਰ ਗਿਆ, ਅਤੇ ਜੇ ਉਹ ਮੇਰਾ ਨਹੀਂ ਨਹੀਂ ਫਿਰ ਉਹਦਾ ਪਾਪ ਲੱਗੇਗਾ, ਇੰਨਾ ਉਹਦਾ ਡੰਨ ਭਰ ਕੇ ਜਾਵੇਗਾ ਬਚੇਗਾ ਤਾਂ। ਹੁਣ ਧਾਰਮਿਕ ਗ੍ਰੰਥ ਇਹ ਗੱਲ 'ਤੇ ਨਹੀਂ ਨਾ ਕਹਿੰਦਾ, ਇਸਲਾਮ ਇਹ ਗੱਲ ਕਹਿੰਦਾ ਪਿਆ ਕਿ ਬੱਚੇ ਨੂੰ ਮਾਰਨਾ ਇਸਲਾਮ ਦੇ ਵਿੱਚ ਪਾਪ ਹੈ, ਬਜ਼ੁਰਗ ਨੂੰ ਮਾਰਨਾ ਔਰ ਖਾਸ ਕਰਕੇ ਔਰਤ ਨੂੰ ਮਾਰਨਾ ਇਸਲਾਮ ਦੇ ਵਿੱਚ ਪਾਪ ਮੰਨਿਆ ਜਾਂਦਾ। ਵਜ਼ੀਰ ਖਾਨ ਕਹਿਣ ਲੱਗਾ ਕਾਜੀ ਸਾਹਿਬ ਫਤਵਾ ਲਾਓ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰਾਂ ਅਤੇ ਮਾਤਾ ਨੂੰ ਸਜ਼ਾ ਕੀ ਦਿੱਤੀ ਜਾਵੇ। ਧਾਰਮਿਕ ਗ੍ਰੰਥ ਪੜ੍ਹਿਆ ਹੋਇਆ ਕਾਜੀ ਜਾਣਦਾ ਹੈ ਕਿ ਇਸਲਾਮ ਦਾ ਗ੍ਰੰਥ ਕੀ ਕਹਿੰਦਾ, ਪਰ ਫਿਰ ਵੀ ਕਹਿ ਗਿਆ ਬੱਚਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਜਾਵੇ, ਮਾਰਿਆ ਜਾਵੇ। ਸ਼ਹੀਦ ਸ਼ਬਦ 'ਤੇ ਆਪਾਂ ਵਰਦੇ ਹਾਂ, ਕਤਲ ਕੀਤਾ ਜਾਵੇ। ਹੁਣ ਧਾਰਮਿਕ ਗ੍ਰੰਥ ਤਾਂ ਕੁਝ ਹੋਰ ਕਹਿ ਰਿਹਾ ਹੈ, ਪਰ ਅੱਗੇ ਜਿਹਨੇ ਸੁਣਾਇਆ ਗ੍ਰੰਥ ਉਹ ਕੁਝ ਹੋਰ ਕਹਿ ਰਿਹਾ। ਇਹਨੂੰ ਕਹਿੰਦੇ ਵਿਖਈ ਪੁਰਸ਼। ਗ੍ਰੰਥ ਕੁਝ ਕਹਿੰਦਾ ਹੈ, ਆਪ ਕੁਝ ਕਰਦਾ ਹੈ, ਇਹਦੇ ਉੱਪਰ ਵੇਦ ਦਾ ਬਚਨ ਲਾਗੂ ਹੋਵੇਗਾ, ਵੇਦ ਦੀ ਮਰਿਆਦਾ ਦੇ ਮੁਤਾਬਕ ਚੱਲਣਾ ਪਵੇਗਾ। ਸ਼ਾਸਤਰ ਗ੍ਰੰਥ ਧਾਰਮਿਕ ਗ੍ਰੰਥ ਸੁਣਦਾ ਜ਼ਰੂਰ ਹੈ, ਕੀ ਕੰਮ ਕਰਨਾ ਹੈ ਕਿਹੜਾ ਨਹੀਂ ਕਰਨਾ ਪਤਾ ਹੈ, ਪਰ ਜਿਹੜਾ ਨਹੀਂ ਕਰਨਾ ਉਹ ਕਰਦਾ ਹੈ। ਹੁਣੇ ਆਪਾਂ ਬਚਨ ਸਰਵਣ ਕੀਤਾ ਸੀ, ਅਖਾਦ ਅਖਾਦਿਅੰਗ, ਗੁਰੂ ਨੇ ਆਖਿਆ ਆਹ ਪਦਾਰਥ ਤੇਰੇ ਖਾਣ ਵਾਲਾ ਨਹੀਂ, ਉਹ ਗੁਰੂ ਕਿਹਾ ਸਿੱਖਾ, ਅਤੇ ਸਿੱਖ ਖਾਦਿਅੰਗ ਉਹਨੂੰ ਜ਼ਰੂਰ ਖਾਂਦਾ, ਜਾਣ ਬੁੱਝ ਕੇ ਖਾਂਦਾ ਵੀ ਖਾ ਕੇ ਵੇਖਾਂ। ਅਤੇ ਸਾਜਿਅੰਗ ਸਾਜ ਸਮਝਿਆ, ਸਾਜਿਅੰਗ ਤੋਂ ਭਾਵ ਹੁੰਦਾ ਸਜਾਉਣਾ, ਕੱਪੜਾ ਪਾਉਣਾ, ਗੁਰੂ ਆਖਦਾ ਵੀ ਆਹ ਕੱਪੜਾ ਪਾਵੇਂਗਾ ਅਤੇ ਤਨ ਢੱਕਿਆ ਜਾਵੇਗਾ, ਅਤੇ ਇਹ ਕੱਪੜੇ ਨਾਲ ਤਨ ਨੰਗਾ ਹੁੰਦਾ, ਪਰ ਕਦੇ ਵੀ ਗੁਰੂ ਦਰਬਾਰ ਦੇ ਵਿੱਚ ਇਹੋ ਜਿਹਾ ਕੱਪੜਾ ਨਾ ਪਾ ਕੇ ਆ ਵੀ ਤੇਰਾ ਤਨ ਨੰਗਾ ਹੋਵੇ। ਵੈਸੇ ਤਾਂ ਗੁਰਮੁਖੋ ਕਿਤੇ ਵੀ ਨਹੀਂ ਇਹੋ ਜਿਹਾ ਕੱਪੜਾ ਪਾਉਣਾ ਚਾਹੀਦਾ, ਗਲੀ ਬਾਜ਼ਾਰ ਦੇ ਵਿੱਚ ਮੇਲੇ ਮੱਸਿਆ ਕਿਤੇ ਜਾਣ ਲੱਗੇ ਵੀ ਨਹੀਂ ਪਾਉਣਾ ਚਾਹੀਦਾ ਉਹ ਕੱਪੜਾ ਜਿਹਦੇ ਨਾਲ ਸਰੀਰ ਨੰਗਾ ਹੋਵੇ। ਚਲੋ ਬਾਹਰ ਤਾਂ ਲੋਕਾਂ ਦੀ ਆਪਣੀ ਮਰਜ਼ੀ ਹੈ, ਉਹਨਾਂ ਦੀ ਪਰਸਨਲ ਜ਼ਿੰਦਗੀ ਹੈ, ਆਪਾਂ ਰੋਕ ਟੋਕ ਨਹੀਂ ਸਕਦੇ ਬਾਜ਼ਾਰ ਵਿੱਚ ਜਿਵੇਂ ਦਾ ਮਰਜ਼ੀ ਕੋਈ ਨੰਗਾ ਤੁਰਿਆ ਫਿਰੇ, ਪਰ ਜਦੋਂ ਗੁਰੂ ਦਰਬਾਰ ਵਿੱਚ ਆਉਂਦੇ ਹਾਂ ਇੱਥੇ ਵੀ ਅਸੀਂ ਜੇ ਹੁਣ ਬਿਨਾਂ ਬਾਹਾਂ ਤੋਂ ਇਕੱਲਾ ਮੋਢੇ ਹੀ ਲੈ ਕੇ ਆ ਜਾਈਏ ਮੋਢਿਆਂ ਦੇ ਉੱਪਰ, ਬਸ ਵੀ ਅਸੀਂ ਕੁੜਤਾ ਪਾਇਆ ਅਤੇ ਬਾਹਾਂ ਨੰਗੀਆਂ ਕੀਤੀਆਂ ਨੇ, ਪੈਂਟਾਂ ਪਾਟੀਆਂ ਪਾਈਆਂ ਨੇ, ਅਤੇ ਆ ਗਿਆ ਗੁਰੂ ਦਰਬਾਰ ਦੇ ਵਿੱਚ ਹੈ ਤਾਂ ਮਨਾਹੀ ਨਾ ਮਹਾਰਾਜ ਦੇ ਵੱਲੋਂ, ਤੂੰ ਤਨ ਵਿਖਾਉਣ ਵਾਸਤੇ ਥੋੜ੍ਹੀ ਆਇਆ। ਅਤੇ ਸਾਡੇ ਵਿੱਚ ਇਸ ਤਰ੍ਹਾਂ ਹੁੰਦਾ ਹੈ, ਇਸੇ ਤਰ੍ਹਾਂ ਹੀ ਹੁੰਦਾ ਹੈ, ਸਾਡੇ ਰੋਕਿਆ ਨਹੀਂ ਜਾਂਦਾ, ਰੋਕਣ ਦੀ ਲੋੜ ਨਾ ਪਵੇ ਜੇ ਸਾਨੂੰ ਆਪ ਸਮਝ ਹੋਵੇ। ਅਤੇ ਜੇ ਕੋਈ ਰੋਕਦਾ ਹੈ ਨਾ ਤਾਂ ਉਹਨੂੰ ਫਿਰ ਕਿਹਾ ਜਾਂਦਾ ਵੀ ਇਹ ਤਾਂ
ਇਹਦੀ ਇਹਨੂੰ ਅਕਲ ਨਹੀਂ ਹੈ ਅਤੇ ਬੈਕਵਰਡ ਬੰਦਾ ਹੈ। ਪੁਰਾਣੀ ਸੋਚਦਾ ਸੀ, ਨਵੀਂ ਸੋਚ ਦੇ ਜੰਮੇ, ਪਰ ਨਵੀਂ ਸੋਚ ਵਾਲੇ ਹੋ, ਜਿਸ ਤਰ੍ਹਾਂ ਦੇ ਕੱਪੜੇ ਅਸੀਂ ਨੰਗੇ ਭੜੰਗੇ ਪਾ ਕੇ ਦਰਬਾਰ ਵਿੱਚ ਆ ਜਾਂਦੇ ਹਨ, ਇਸ ਤਰ੍ਹਾਂ ਦੇ ਕੱਪੜੇ ਤਾਂ ਅੰਗਰੇਜ਼ ਵੀ ਚਰਚ ਪਾ ਕੇ ਨਹੀਂ ਜਾਂਦੇ, ਰੋਕਿਆ ਜਾਂਦਾ ਬਾਹਰ ਵੀ ਇਹੋ ਜਿਹੇ ਕੱਪੜੇ ਇਹ ਚਰਚ ਵਿੱਚ ਨਹੀਂ ਪਾਏ ਜਾਣਗੇ। ਤਨ ਨੂੰ ਢੱਕਣ ਵਾਲੇ ਕੱਪੜੇ ਪਾ ਕੇ ਅਤੇ ਫਿਰ ਆ, ਅਤੇ ਫਿਰ ਅਸੀਂ ਸੋਚ ਕਿੱਧਰ ਨੂੰ ਲੈ ਕੇ ਚਲੇ ਗਏ। ਅਖਾਦ ਅਖਾਦਿਅੰਗ ਅਸਾਜਿਅੰਗ ਸਾਜ ਸਮਝਿਆ, ਜਿਹੜਾ ਕੱਪੜਾ ਤਨ ਨਹੀਂ ਢੱਕਦਾ ਗੁਰੂ ਵੱਲੋਂ ਉਹ ਰੋਕਿਆ ਗਿਆ ਹੈ, ਪਰ ਅਸੀਂ ਤਾਂ ਉਹ ਪਾਉਂਦੇ ਹਾਂ। ਸਾਡੇ ਗੁਰੂ ਨੇ ਸਾਨੂੰ ਆਜ਼ਾਦੀ ਦਿੱਤੀ ਹੈ, ਪਰ ਆਜ਼ਾਦੀ ਦਾ ਮਤਲਬ ਇਹ ਨਹੀਂ ਵੀ ਅਸੀਂ ਨੰਗੇ ਹੀ ਹੋ ਜਾਈਏ। ਗੁਰੂ ਅਮਰਦਾਸ ਮਹਾਰਾਜ ਦੇ ਦਰਬਾਰ ਦੇ ਵਿੱਚ ਨਾ ਹਰੀਪੁਰ ਦਾ ਰਾਜਾ ਆ ਗਿਆ ਰਾਣੀਆਂ ਲੈ ਕੇ, ਕਿਉਂਕਿ ਉਹਦਾ ਇੱਕੋ ਇੱਕ ਪੁੱਤਰ ਸੀ ਅਤੇ ਪੁੱਤਰ ਮਰ ਗਿਆ, ਅਤੇ ਮਹਾਰਾਜ ਜੀਆਂ ਦਾ ਸਿੱਖ ਭਾਈ ਸਾਵਣ ਮੱਲ ਭਤੀਜਾ ਲੱਗਦਾ ਰਿਸ਼ਤੇਦਾਰੀ ਵਿੱਚ, ਅਤੇ ਮਹਾਰਾਜ ਨੇ ਆਖਿਆ, ਕਹਿਣ ਲੱਗੇ, ਸਾਵਣ ਮੱਲ ਆਪਾਂ ਗੋਇੰਦਵਾਲ ਸ਼ਹਿਰ ਵਸਾਉਣਾ ਹੈ ਅਤੇ ਲੱਕੜਾਂ ਚਾਹੀਦੀਆਂ। ਸਾਵਣ ਮੱਲ ਦੀ ਡਿਊਟੀ ਲੱਗੀ, ਕਹਿਣ ਲੱਗਾ, ਠੀਕ ਹੈ ਮਹਾਰਾਜ, ਮੈਂ ਜਾਂਦਾ ਪਹਾੜਾਂ ਵਿੱਚ ਲੱਕੜਾਂ ਲੈਣ ਵਾਸਤੇ। ਅਤੇ ਸਾਵਣ ਮੱਲ ਦੀ ਮਾਤਾ ਜੀ ਆ ਗਏ ਸਤਿਗੁਰਾਂ ਦੇ ਕੋਲ, ਕਹਿਣ ਲੱਗੇ, ਮਹਾਰਾਜ ਮੈਂ ਸੁਣਿਆ ਵੀ ਪਹਾੜਾਂ ਵਿੱਚ ਬੜੇ ਭੂਤ ਪ੍ਰੇਤ ਰਹਿੰਦੇ ਅਤੇ ਪੁੱਤਰ ਮੇਰਾ ਇਕੱਲਾ, ਜੇ ਇਹਨੂੰ ਕੁਛ ਉੱਥੇ ਹੋ ਗਿਆ ਤਾਂ ਫਿਰ। ਇਤਿਹਾਸਕਾਰ ਕਹਿੰਦੇ ਵੀ ਮਹਾਰਾਜ ਨੇ ਪ੍ਰਸ਼ਾਦਾ ਛੱਕ ਕੇ ਅਤੇ ਹੱਸ ਉੱਚੇ ਕਰਕੇ ਅਤੇ ਤੌਲੀਏ ਦੇ ਨਾਲ ਜੇ ਪੂੰਝੇ ਸਨ ਰੁਮਾਲ ਦੇ ਨਾਲ, ਮਹਾਰਾਜ ਨੇ ਰੁਮਾਲ ਹੀ ਫੜਾ ਦਿੱਤਾ, ਕਹਿਣ ਲੱਗੇ, ਲੈ ਸਾਵਣ ਮੱਲ ਆ ਰੁਮਾਲ ਲੈ ਜਾ, ਜੋ ਚਾਹਵੇਂਗਾ ਨਾ ਹੋ ਜਾਏਗਾ। ਅਤੇ ਸਾਵਣ ਮੱਲ ਚਲੇ ਗਏ, ਜਾ ਕੇ ਕੀ ਵੇਖਿਆ ਵੀ ਜਿਹੜੇ ਰਾਜ ਦੀਆਂ ਲੱਕੜਾਂ ਲੈ ਕੇ ਆਉਣੀਆਂ ਲੋਕ ਰੋਂਦੇ ਪਏ, ਪੁੱਛਿਆ ਕਾਰਨ ਕੀ ਹੈ, ਕਹਿੰਦੇ ਰਾਜੇ ਦਾ ਪੁੱਤਰ ਮਰ ਗਿਆ ਜੀ, ਇੱਕੋ ਇੱਕ ਪੁੱਤਰ ਹੈ, ਰਾਜਾ ਬੜਾ ਚੰਗਾ। ਅਤੇ ਭਾਈ ਸਾਵਣ ਮੱਲ ਨੇ ਵੇਖਿਆ ਵੀ ਜੇ ਰਾਜੇ ਨਾਲ ਪ੍ਰੇਮ ਬਣ ਜਾਵੇ ਤਾਂ ਲੱਕੜਾਂ ਵਾਲਾ ਕਾਰੋਬਾਰ ਕੰਮ ਸਹੀ ਹੋ ਜਾਏਗਾ। ਕਹਿੰਦੇ ਵੀ ਉਸ ਰੁਮਾਲ ਦੀ ਇੱਕ ਕੰਨੀ ਜਿਹੜੀ ਸੀ ਨਾ ਪਾਣੀ ਵਿੱਚ ਪਾ ਕੇ, ਅਤੇ ਉਹ ਪਾਣੀ ਉਸ ਬੱਚੇ ਦੇ ਮੂੰਹ ਵਿੱਚ ਪਾਇਆ ਅਤੇ ਉਹ ਜਿਉਂ ਮਰਿਆ ਬੱਚਾ ਜਿਉਂਦਾ ਹੋ ਗਿਆ। ਮ੍ਰਿਤਕ ਉਹ ਪਾਇਓ ਤਨ ਸਾਸਾ, ਸਤਿਗੁਰੂ ਸਮਰੱਥ ਨੇ, ਰਾਜਾ ਸ਼ਰਧਾਲੂ ਬਣ ਗਿਆ। ਰਾਜੇ ਨੇ ਭਾਈ ਸਾਵਣ ਮੱਲ ਨੂੰ ਮੰਨਣਾ ਸ਼ੁਰੂ ਕਰ ਦਿੱਤਾ, ਅਤੇ ਸਾਵਣ ਮੱਲ ਕਹਿੰਦਾ, ਮੈਂ ਤਾਂ ਕੁਝ ਵੀ ਨਹੀਂ, ਮੈਂ ਤਾਂ ਇੱਕ ਦਾਸ ਹਾਂ, ਸੇਵਕ ਹਾਂ, ਤਾਕਤਾਂ 'ਤੇ ਪਿੱਛੇ ਬੈਠੀ ਹਾਂ। ਅਤੇ ਰਾਜਾ ਕਹਿਣ ਲੱਗਾ, ਫਿਰ ਮੈਨੂੰ ਦਰਸ਼ਨ ਕਰਾਓ। ਰਾਣੀਆਂ ਵੀ ਨਾਲ ਲੈ ਲਈਆਂ ਦਰਸ਼ਨ ਕਰਨ ਵਾਸਤੇ, ਗੋਇੰਦਵਾਲ ਦੀ ਧਰਤੀ 'ਤੇ ਆ ਗਿਆ। ਰਾਜੇ ਨੇ ਮੱਥਾ ਟੇਕਿਆ ਅਤੇ ਕਹਿਣ ਲੱਗਾ, ਮਹਾਰਾਜ ਇੱਛਾ ਇਹ ਹੈ, ਮੇਰੀਆਂ ਰਾਣੀਆਂ ਵੀ ਤੁਹਾਡਾ ਦਰਸ਼ਨ ਕਰਨਾ ਚਾਹੁੰਦੀਆਂ। ਅਤੇ ਸਤਿਗੁਰਾਂ ਨੇ ਉਸ ਵੇਲੇ ਬਚਨ ਕੀਤਾ, ਕਹਿਣ ਲੱਗੇ, ਰਾਣੀਆਂ ਦਰਸ਼ਨ ਕਰ ਲੈਣ, ਪਰ ਇੱਕ ਬਚਨ ਯਾਦ ਰੱਖਿਆ ਜਾਵੇ, ਕੋਈ ਸਾਡੇ ਦਰਬਾਰ ਦੇ ਵਿੱਚ ਘੁੰਡ ਕੱਢ ਕੇ ਨਾ ਆਵੇ। ਇੱਥੇ ਸਭ ਨੂੰ ਆਜ਼ਾਦੀ ਹੈ, ਸਭ ਨੂੰ ਬਰਾਬਰਤਾ ਹੈ, ਕੋਈ ਘੁੰਡ ਨਾ ਕੱਢ ਕੇ ਆਵੇ, ਨੰਗਾ ਚਿਹਰਾ ਲੈ ਕੇ ਆਵੇ, ਗੁਰੂ ਦੇ ਦਰਸ਼ਨ ਕਰੇ, ਭਲਾ ਹੋਵੇਗਾ। ਬਚਨ ਮੰਨਿਆ, ਰਾਜੇ ਨੇ ਜਾ ਕੇ ਰਾਣੀਆਂ ਨੂੰ ਆਖਿਆ ਵੀ ਜਾਓ ਤੁਸੀਂ ਆਪਣੇ ਘੁੰਡ ਦਰਬਾਰ ਵਿੱਚ ਨਾ ਕੱਢਿਓ। ਉਹਨਾਂ ਸਮਿਆਂ 'ਚ ਰਿਵਾਜ ਸੀਗਾ ਕਿ ਘੁੰਡ ਕੱਢ ਕੇ ਰੱਖਣਾ, ਪਰਦਾ ਰੱਖਣਾ, ਮਰਿਆਦਾ ਕਹਿ ਲਓ, ਰਿਵਾਜ ਕਹਿ ਲਓ, ਕੁਝ ਵੀ ਕਹਿ ਲਓ, ਵੀ ਉਦੋਂ ਕੱਢਿਆ ਜਾਂਦਾ। ਜਦੋਂ ਰਾਣੀਆਂ ਦਰਸ਼ਨ ਕਰਨ ਆਈਆਂ, ਸਾਰੀਆਂ ਨੇ ਵਾਰੀ ਵਾਰੀ ਆਪਣਾ ਦਰਬਾਰ ਦੇ ਵਿੱਚ ਆ ਕੇ ਘੁੰਡ ਚੁੱਕਿਆ, ਮੱਥਾ ਟੇਕਿਆ, ਦਰਸ਼ਨ ਕੀਤੇ, ਸਤਿਗੁਰਾਂ ਦੇ ਬਚਨ ਬਲਾ ਸੁਣੇ, ਤੁਰ ਪਈਆਂ। ਇੱਕ ਰਾਣੀ ਅਜੇ ਨਵੀਂ ਵਿਆਹੀ ਹੈ, ਥੋੜ੍ਹੇ ਦਿਨ ਪਹਿਲਾਂ ਮਹਾਰਾਜ ਦੇ ਕੋਲ 'ਤੇ ਆ ਗਈ। ਜਦੋਂ ਸਾਹਮਣੇ ਆਈ ਨਾ ਮਹਾਰਾਜ ਜੀਆਂ ਦੇ, ਤਾਂ ਉਹਨੇ ਸ਼ਰਮ ਦੀ ਮਾਰੀ ਨੇ ਛੇਤੀ ਨਾਲ ਘੁੰਡ ਕੱਢ ਲਿਆ। ਅਤੇ ਸਤਿਗੁਰਾਂ ਦੇ ਮੂੰਹੋਂ ਸੁਭਾਵਿਕ ਹੀ ਬਚਨ ਨਿਕਲ ਗਿਆ, ਕਹਿਣ ਲੱਗੇ, ਕਮਲੀਏ, ਜੇ ਦਰਸ਼ਨ ਹੀ ਨਹੀਂ ਕਰਨੇ ਸਨ ਤਾਂ ਫਿਰ ਦਰਬਾਰ ਵਿੱਚ ਕੀ ਲੈਣ ਆਉਣਾ ਸੀ। ਹੁਣ ਬਚਨ ਕੀਤਾ, ਕਮਲੀਏ, ਦਰਸ਼ਨ ਨਹੀਂ ਕਰਨੇ ਤਾਂ ਦਰਬਾਰ ਵਿੱਚ ਕੀ ਲੈਣ ਆਉਣਾ। ਅਤੇ ਮਹਾਰਾਜ ਦੇ ਬਚਨ ਹੀ ਇਹੋ ਜਿਹੇ ਸਨ, ਜਿਹੜਾ ਮੁੱਖੋਂ ਨਿਕਲਦਾ ਝੱਟ ਹੀ ਪੂਰਾ ਹੁੰਦਾ, ਉਹ ਕਮਲੀ ਹੋ ਗਏ। ਹੁਣ ਇਹ ਸਾਖੀ ਹੈ ਤਾਂ ਬੜੀ ਲੰਮੀ ਹੈ, ਅੱਗੇ ਮਹਾਰਾਜ ਨੇ ਬੜੀਆਂ ਬਖਸ਼ਿਸ਼ਾਂ ਕੀਤੀਆਂ, ਪਰ ਭਾਵ ਸੁਣਾਉਣ ਦਾ ਇਹ ਹੈ, ਸਾਡੇ ਗੁਰੂ ਤਾਂ ਇਸ ਤਰ੍ਹਾਂ ਦੇ ਸਨ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਵਾਈ ਹੈ। ਸਤੀ ਪ੍ਰਥਾ ਗੁਰੂ ਅਮਰਦਾਸ ਨੇ ਬੰਦ ਕੀਤੀ ਹੈ ਵੀ ਜਨਾਨੀ ਬੰਦੇ ਦੇ ਨਾਲ ਜਿਉਂਦੀ ਨਹੀਂ ਸੜੇਗੀ। ਅਤੇ ਇਹ ਵੀ ਮਹਾਰਾਜ ਨੇ ਆਖਿਆ, ਜਿਹੜਾ ਪੜਦਾ ਹੈ ਗੁਰੂ ਕੋਲੋਂ ਨਹੀਂ ਹੋਵੇਗਾ, ਗੁਰੂ ਦੇ ਅੱਗੇ ਘੁੰਡ ਨਾ ਕੱਢਿਆ ਜਾਵੇ। ਪਰ ਅਸੀਂ ਉਹਦਾ ਗਲਤ ਜਿਹੜਾ ਹੈ ਉਹ ਫਾਇਦਾ ਅੱਗੇ ਤੋਂ ਅੱਗੇ ਵਧਾਇਆ।
ਘੁੰਡ ਕੱਢਣਾ ਤਾਂ ਦੂਰ ਦੀ ਗੱਲ ਹੈ। ਕੀ ਹੋਇਆ ਕਿ ਅਸੀਂ ਕੱਪੜੇ ਹੀ ਲਾ ਦਿੱਤੇ, ਨੰਗੇ ਹੀ ਹੋ ਗਏ। ਅਸਾਜਿਅੰਗ ਸਾਜ ਸਮਝਿਆ, ਜਿਹੜੀਆਂ ਚੀਜ਼ਾਂ ਨਹੀਂ ਸਜਾਉਣ ਵਾਲੀਆਂ ਉਹ ਵੀ ਸਜਾ ਕੇ ਅਸੀਂ ਗੁਰੂ ਦਰਬਾਰ ਵਿੱਚ ਆਉਂਦੇ ਹਾਂ, ਪਾ ਕੇ ਆਉਂਦੇ ਹਾਂ। ਇਹਨੂੰ ਕਿਹਾ ਜਾਂਦਾ ਵਖਈ ਪੁਰਸ਼। ਵਖਈ ਤੋਂ ਭਾਵ ਧਾਰਮਿਕ ਗ੍ਰੰਥ ਸੁਣਿਆ ਹੈ, ਪਤਾ ਹੈ। ਜਿਹੜਾ ਕੰਮ ਨਹੀਂ ਕਰਨ ਵਾਲਾ ਉਹ ਕਰਦਾ, ਜਿਹੜਾ ਕਰਨ ਵਾਲਾ ਉਸ ਨੂੰ ਨਹੀਂ ਕਰਦਾ ਹੈ। ਚਾਰ ਤਰ੍ਹਾਂ ਦੇ ਪੁਰਸ਼ਾਂ ਵਿੱਚੋਂ ਤੀਜਾ ਪੁਰਸ਼ ਹੈ ਵਖੈ ਭੋਗ ਨਾ ਤਜ ਸਕੈ ਵਿਦ ਕਰ ਤੂੰ ਅਲਸਾਏ। ਚੌਥੇ ਨੰਬਰ ਦਾ ਵਿਅਕਤੀ ਉਹ ਸਾਡੇ ਵਰਗਾ, ਜਿਵੇਂ ਦੇ ਅਸੀਂ ਹਾਂ। ਕਿਵੇਂ ਦਾ ਹੈ? ਮਹਾਰਾਜ ਕਹਿਣ ਲੱਗੇ ਵਿਕਾਰਾਂ ਦੇ ਭੋਗ ਨੂੰ ਛੱਡ ਹੀ ਨਹੀਂ ਸਕਦਾ। ਵਿਕਾਰਾਂ ਦਾ ਭੋਗ ਲੋਭ ਨਹੀਂ ਛੱਡ ਸਕਦਾ। ਜੇ ਪ੍ਰਸ਼ਾਦਾ ਬਣਿਆ ਨਾ, ਭਾਵੇਂ ਢਿੱਡ ਭਰਿਆ ਹੀ ਹੈ, ਖਾ ਹੀ ਲਈਏ ਦੋ ਪ੍ਰਸ਼ਾਦ, ਨਹੀਂ ਤਾਂ ਫਿਰ ਲਿਫਾਫੇ ਵਿੱਚ ਪਾ ਹੀ ਲਈਏ ਥੋੜ੍ਹੀ ਕੜਛੀ ਦਾਲ, ਕੱਲ੍ਹ ਨੂੰ ਤੜਕਾ ਲਾ ਕੇ ਖਾਵਾਂ। ਸਾਡੇ ਵਰਗਾ ਵਿਅਕਤੀ ਕਿ ਚਾਹ ਕੇ ਵੀ ਵਿਕਾਰਾਂ ਨੂੰ ਛੱਡ ਨਹੀਂ ਪਾ ਰਿਹਾ, ਲੋਭ ਇੰਨਾ ਹੈ, ਪ੍ਰਸ਼ਾਦਾ ਜੇ ਢਿੱਡ 'ਚ ਨਹੀਂ ਪੈਂਦਾ ਤਾਂ ਨਾਲ ਪਾ ਕੇ ਲੈ ਲਓ, ਫ੍ਰੀ ਮਿਲਦਾ ਹੈ। ਧਨ ਆਪਣੇ ਕੋਲ ਜਿੰਨਾ ਮਰਜ਼ੀ ਹੋਵੇ, ਪਰ ਦੂਜੇ ਦਾ ਵੀ ਮੈਨੂੰ ਮਿਲ ਜਾਣਾ ਚਾਹੀਦਾ। ਅਤੇ ਤੀਜਾ ਬਚਨ ਹੈ ਕਾਮ ਵਾਸ਼ਨਾ। ਸਾਰੀ ਉਮਰ ਭਾਵੇਂ ਕਾਮ ਵਾਸ਼ਨਾ ਲੈ ਕੇ ਕਾਮ ਭੁਗਦਾ ਰਹੇ, ਤ੍ਰਿਪਤੀ ਨਹੀਂ ਹੈ। ਇਹ ਚੌਥੇ ਨੰਬਰ ਦਾ ਵਿਅਕਤੀ ਹੈ। ਮਹਾਰਾਜ ਕਹਿੰਦੇ ਵਿਖਿਆ ਭੋਗ ਨਾ ਤਜ ਸਕੈ। ਵਿਕਾਰਾਂ ਦੇ ਭੋਗ ਨੂੰ, ਲੋਭ ਦੇ ਭੋਗ ਨੂੰ, ਪਦਾਰਥਾਂ ਦੇ ਭੋਗ ਨੂੰ ਭਾਵੇਂ ਗ੍ਰੰਥਾਂ ਵਿੱਚ ਲਿਖਿਆ ਵੀ ਇਹਦਾ ਤਿਆਗ ਕਰਨਾ, ਵਿਕਾਰੀ ਪੁਰਸ਼ ਤਿਆਗ ਨਹੀਂ ਸਕਦਾ। ਅਤੇ ਅੱਗੇ ਮਹਾਰਾਜ ਫਰਮਾਉਂਦੇ ਹਨ ਵਿਦ ਕਰ ਤੋ ਅਲਸਾਏ। ਜੇ ਇਹਨੂੰ ਕਹਿਤਾ ਨਾ ਵੀ ਤੜਕੇ ਉੱਠਣਾ, ਬਾਣੀ ਪੜ੍ਹਨੀ ਹੈ, ਕਹਿਣ ਲੱਗਾ ਨਹੀਂ ਮੇਰੇ ਤਾਂ ਸੌਣ ਦਾ ਟਾਈਮ ਹੈ। ਜੇ ਤਾਂ ਧਾਰਮਿਕ ਕੰਮ ਕਰਨਾ, ਮੰਨ ਲਓ ਬਾਣੀ ਪੜ੍ਹਨੀ ਹੈ, ਤਾਂ ਕਹਿਣ ਲੱਗਾ ਨਹੀਂ ਮੈਂ ਤਾਂ ਸੌਣ ਲੱਗਾ। ਜੇ ਇਹਨੂੰ ਆਖਿਆ ਵੀ ਚੱਲ ਸੇਵਾ ਕਰ ਲਈਏ, ਮੈਂ ਤਾਂ ਥੱਕ ਗਿਆ, ਲੰਮੇ ਪੈਣ ਲੱਗਾ। ਜੇ ਆਖਿਆ ਵੀ ਆਹ ਪੁੰਨ ਦਾ ਕੰਮ ਕਰ ਲਾ, ਨਹੀਂ ਮੇਰੇ ਕੋਲ ਤਾਂ ਟਾਈਮ ਹੀ ਨਹੀਂ ਹੈ। ਚੰਗਾ ਕੰਮ ਕਰਨਾ ਹੈ ਉਹਦੇ ਵਾਸਤੇ ਆਲਸ ਹੈ, ਦਲਿੱਦਰ ਹੈ ਵੀ ਨਹੀਂ ਤੂੰ ਕਰ ਲਾ, ਮੇਰੇ ਕੋਲ ਨਹੀਂ ਸਮਾਂ। ਬੁਰੇ ਕੰਮ ਕੋ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਰਾਤ ਨੂੰ ਥੱਕਿਆ ਆਇਆ ਨਾ, ਤਾਂ ਕਿਸੇ ਨੇ ਆਖਿਆ ਵੀ ਚੱਲ ਫਿਲਮ ਵੇਖ ਕੇ ਆਈਏ, ਉਸੇ ਵੇਲੇ ਤੁਰ ਪਿਆ ਨਾਲ। ਘਰੇ ਵੀ ਨਹੀਂ ਦੱਸਿਆ, ਘਰੇ ਕੋਈ ਨਹੀਂ ਫੋਨ ਕਰ ਦਿਆਂਗੇ, ਚੱਲੀਏ ਪਹਿਲਾਂ ਇਹ ਕੰਮ ਨਾ ਵਿਗੜ ਜਾਵੇ। ਅਤੇ ਜੇ ਕਿਸੇ ਨੇ ਆਖਿਆ ਨਾ ਵੀ ਚੱਲ ਸਤ ਸੰਗਤ ਕਰੀਏ, ਕਹਿਣ ਲੱਗਾ ਵੀ ਨਹੀਂ ਅੱਜ ਤਾਂ ਬੜੇ ਹੀ ਥੱਕੇ ਪਏ, ਹੁਣ ਤਾਂ ਸੌਣ ਨੂੰ ਜੀ ਕਰਦਾ। ਬੁਰੇ ਕੰਮ ਕੋ ਊਠ ਖਲੋਇਆ, ਕੰਮ ਮਾੜਾ ਕਰਨਾ ਭਾਵੇਂ ਥੱਕਿਆ ਹੋਇਆ, ਛਾਲ ਮਾਰ ਕੇ ਉੱਠਿਆ, ਚਲੋ ਮੇਰੇ ਵਰਗਾ ਨਹੀਂ ਕੋਈ ਕਰ ਸਕਦਾ। ਅਤੇ ਨਾਮ ਕੀ ਵੇਲਾ, ਜਦੋਂ ਆਇਆ ਨਾਮ ਜਪਣ ਦਾ ਟਾਈਮ, ਅਤੇ ਪੈ ਪੈ ਸੋਇਆ, ਫਿਰ ਆਖਦਾ ਵੀ ਨਹੀਂ ਹੁਣ ਤਾਂ ਨੀਂਦ ਆਉਂਦੀ ਹੈ, ਸੂਰ ਵਰਗੀ ਹਾਲਤ ਬਣ ਗਈ ਨਾ। ਕਹਿਣ ਲੱਗੇ ਸੂਰ ਐਸਾ ਭਿਆਨਕ ਜਾਨਵਰ ਹੈ ਕਿ ਸ਼ੇਰ ਦੇ ਨਾਲ ਲੜਦਾ ਹੈ, ਜੰਗ ਕਰਦਾ ਹੈ, ਪਰ ਜਿਵੇਂ ਜਿਵੇਂ ਤੜਕਾ ਹੁੰਦਾ ਨਾ ਉਵੇਂ ਉਵੇਂ ਆਲਸੀ ਹੋ ਜਾਂਦਾ, ਅਤੇ ਜਿਵੇਂ ਜਿਵੇਂ ਉਹ ਭਾਲੂ ਆਲਸੀ ਹੁੰਦਾ ਨੀਂਦ ਆਉਂਦੀ ਹੈ, ਅਤੇ ਫਿਰ ਸ਼ੇਰ ਸ਼ਿਕਾਰ ਕਰ ਲੈਂਦਾ। ਸਾਡੀ ਹਾਲਤ ਉਹਦੇ ਵਰਗੀ ਹੈ, ਰਾਤ ਭਾਵੇਂ ਜਾਗਦੇ ਰਹੀਏ, ਦਿਨੇ ਆਪਣੇ ਆਪ ਹੀ ਨੀਂਦ ਆਉਣ ਲੱਗ ਪੈਂਦੀ ਹੈ। ਮਹਾਰਾਜ ਕਹਿਣ ਲੱਗੇ ਚੌਥਾ ਵਿਅਕਤੀ ਉਹ ਹੈ ਭੋਗ ਛੱਡਣੇ ਚਾਹੁੰਦਾ ਪਰ ਛੱਡ ਨਹੀਂ ਸਕਦਾ, ਜਿਹੜਾ ਕੰਮ ਗੁਰੂ ਨੇ ਆਖਿਆ ਕਰ ਉਹ ਕਰ ਨਹੀਂ ਸਕਦਾ। ਵਿਦ ਕਰ ਤੋਂ ਅਲਸਾਏ, ਚੰਗਾ ਕੰਮ ਕਰਨਾ ਉਹਦੇ ਵਿੱਚ ਇਹਨੂੰ ਦਲਿੱਦਰ ਪੈ ਜਾਂਦਾ ਹੈ। ਨਹਿ ਉਪਾਸਨਾ ਕਾਮ ਬਿਨ ਪਾਮਰ ਧੂਮ ਬਿਹਾਏ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਕਾਮਨਾ ਪੂਰਨ ਸਵਾਰਥ ਕਦੇ ਉਪਾਸਨਾ ਨਹੀਂ ਕਰਦਾ। ਜੇ ਇਹਨੂੰ ਕਿਤੇ ਕੰਮ ਪੈ ਗਿਆ ਨਾ, ਮੰਨ ਲਓ ਵੀ ਬੜੀ ਬਿਪਤਾ ਪੈ ਗਈ ਹੈ, ਵੇਖਿਆ ਵੀ ਹੁਣ ਮੇਰੀ ਬਾਂਹ ਕਿਸੇ ਨਹੀਂ ਫੜਨੀ, ਫਿਰ ਕਾਮਨਾ ਹੁਣ ਮੈਂ ਮੱਥਾ ਟੇਕਾਂਗਾ, ਹੁਣ ਮੈਂ 40 ਦਿਨ ਗੁਰਦੁਆਰੇ ਆਵਾਂਗਾ, ਹੁਣ ਮੈਂ ਲੰਗਰ ਵੀ ਵਰਤਾਵਾਂਗਾ, ਹੁਣ ਮੈਂ ਸੇਵਾ ਕਰਾਂਗਾ, ਕਾਹਦੇ ਵਾਸਤੇ? ਕਾਮ ਪਰੈ ਤੈ ਸਿਮਰੀ ਹੈ, ਕੰਮ ਪੈ ਗਿਆ, ਹੁਣ ਮੇਰੀ ਬਾਂਹ ਨਹੀਂ ਕਿਸੇ ਨੇ ਫੜਨੀ, ਹੁਣ ਮੈਨੂੰ ਸੇਵਾ ਕਰਨੀ ਪਵੇਗੀ ਤਾਂ ਛੁਟਕਾਰਾ। ਸਤਿਗੁਰੂ ਬਚਨ ਕਰਦੇ ਪਏ ਕਹਿਣ ਲੱਗੇ ਪਾਮਰ ਵਿਅਕਤੀ ਜਿਹੜਾ ਹੈ ਵਿਕਾਰਾਂ ਨੂੰ ਤਿਆਗ ਨਹੀਂ ਸਕਦਾ, ਵਿਹਤ ਕਰਮ ਕਰਨ ਤੋਂ ਆਲਸ ਕਰਦਾ ਹੈ, ਕਾਮਨਾ ਪੂਰਨ ਕਰਨ ਦੇ ਸਵਾਰਥ ਬਿਨਾਂ ਕਦੇ ਉਪਾਸ਼ਨਾ ਨਹੀਂ ਕਰਦਾ। ਕੰਮ ਪੈ ਗਿਆ ਤਾਂ ਉਪਾਸ਼ਨਾ ਤਾਂ ਕਰਾਂਗਾ, ਬਾਣੀ ਤਾਂ ਪੜ੍ਹਾਂਗਾ, ਸਿਮਰਨ ਤਾਂ ਕਰਾਂਗਾ, ਨਾਮ ਤਾਂ ਜਪਾਂਗਾ, ਕਿਉਂਕਿ ਮੈਨੂੰ ਕੰਮ ਹੈ, ਮੇਰੀ ਮਜਬੂਰੀ ਹੈ।
ਅਤੇ ਭਗਤ ਕਬੀਰ ਸਾਹਿਬ ਜੀ ਨੇ ਤਾਂ ਹੀ ਆਖਿਆ ਕਾਮ ਪਰੈ ਤੇ ਸਿਮਰੀਐ ਐਸਾ ਸਿਮਰੋ ਨਿਤ ਅਮਰਾਪੁਰ ਵਾਸਾ ਕਰੋ ਹਰ ਗਿਆ ਬਹੋਰੈ ਬਿਤ ਬਿਤ ਜਿਹੜਾ ਕੰਮ ਪੈਣ 'ਤੇ ਰੱਬ ਨੂੰ ਚੇਤੇ ਕਰਦਾ ਮਾੜੀ ਗੱਲ ਨਹੀਂ ਹੈ ਚੰਗਾ ਜਿੱਦ ਕੰਮ ਪੈਣ 'ਤੇ ਵੀ ਚੇਤੇ ਕਰਦਾ ਪਰ ਜੇ ਤੂੰ ਇਸੇ ਤਰ੍ਹਾਂ ਰੋਜ਼ ਚੇਤੇ ਕਰੇਗਾ ਤਾਂ ਅਮਰਾਪੁਰੀ ਵਿੱਚ ਵਾਸਾ ਹੋਵੇਗਾ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਪਹਿਲੀ ਤਾਂ ਗੱਲ ਉਪਾਸਨਾ ਨਹੀਂ ਕਰਦਾ ਮਜਬੂਰੀ ਦੇ ਵੱਸ ਕਰਦਾ ਮਜਬੂਰ ਹੋ ਕੇ ਕਰਦਾ ਅਤੇ ਮਜਬੂਰੀ ਵਿੱਚ ਕੀਤਾ ਗਿਆ ਕੰਮ ਨਾ ਗੁਣ ਨਾ ਉਪਕਾਰ ਨਾ ਕਿਸੇ 'ਤੇ ਗੁਣ ਸਮਝਿਆ ਜਾਵੇਗਾ ਨਾ ਕਿਸੇ 'ਤੇ ਪਰਉਪਕਾਰ ਸਮਝਿਆ ਜਾਵੇਗਾ ਕਾਰਨ ਕਿਉਂ ਹੈ ਮਨ ਹੀ ਮੰਨਿਆ ਮਜਬੂਰੀ ਹੈ ਕਰਨਾ ਹੀ ਪਵੇਗਾ ਇਹ ਚੌਥੇ ਤਰ੍ਹਾਂ ਦਾ ਵਿਅਕਤੀ ਹੈ ਚਾਰ ਵਿਅਕਤੀ ਮਹਾਰਾਜ ਨੇ ਸਮਝਾਏ ਨੇ ਚਵਾਂ ਵਿੱਚੋਂ ਇੱਕ ਉਹ ਹੈ ਜਿਸ ਨੂੰ ਮੁਕਤ ਆਖਿਆ ਜਾਂਦਾ ਉਹਦੇ 'ਤੇ ਕਿਸੇ ਗ੍ਰੰਥ ਦਾ ਬਚਨ ਕੋਈ ਲਾਗੂ ਮਰਿਆਦਾ ਨਹੀਂ ਉਹ ਮੁਕਤ ਹੈ ਉਹਦੇ ਤੋਂ ਬਿਨਾਂ ਤਿੰਨ ਵਿਅਕਤੀ ਨੇ ਇੱਕ ਹੈ ਜਿਹੜਾ ਰਾਹ 'ਤੇ ਚੱਲਿਆ ਪਰ ਮੁਕਤ ਨਹੀਂ ਹੋਇਆ ਉਹਦੇ ਉੱਪਰ ਵੀ ਧਾਰਮਿਕ ਗ੍ਰੰਥ ਕੰਮ ਕਰੇਗਾ ਉਹਨੂੰ ਮਰਿਆਦਾ ਵਿੱਚ ਰਹਿਣਾ ਹੀ ਪਵੇਗਾ ਮਰਿਆਦਾ ਤੋਂ ਬਿਨਾਂ ਨਹੀਂ ਕਿਉਂਕਿ ਬਚਨ ਹੈ ਕਰਮੈ ਕਾਰਨ ਗਿਆਨ ਅਭਿਆਸ ਗਿਆਨ ਭਇਆ ਤੂੰ ਕਰਮੈ ਨਾਸ ਜਿੰਨਾ ਚਿਰ ਗਿਆਨ ਨਹੀਂ ਹੁੰਦਾ ਤੈਨੂੰ ਕਰਮ ਕਰਨਾ ਪਵੇਗਾ ਜਿੱਦਣ ਗਿਆਨ ਹੋ ਗਿਆ ਬ੍ਰਹਮ ਗਿਆਨ ਦੀ ਅਵਸਥਾ ਵਿੱਚ ਪਹੁੰਚ ਗਿਆ ਤੈਨੂੰ ਕਰਮ ਕਰਨ ਦੀ ਲੋੜ ਨਹੀਂ ਫਿਰ ਕਰਮਾਂ ਤੋਂ ਬਾਹਰ ਹੀ ਹੋ ਜਾਏਗਾ ਅਤੇ ਬੜੇ ਬੜੇ ਇਤਿਹਾਸ ਵਿੱਚ ਸਾਖੀਆਂ ਆਉਂਦੀਆਂ ਗੁਰਸਿੱਖਾਂ ਦੀਆਂ ਇੱਕ ਗੁਰਸਿੱਖ ਮਹਾਰਾਜ ਸਾਹਿਬ ਜੀ ਦੀ ਬੜੀ ਸੇਵਾ ਕਰਦਾ ਨਾਮ ਜਪਦਾ ਅਤੇ ਕਰਮ ਕਰਦਿਆਂ ਮਰਿਆਦਾ ਵਿੱਚ ਰਹਿੰਦਿਆਂ ਰਹਿੰਦਿਆਂ ਬ੍ਰਹਮ ਦੀ ਅਵਸਥਾ ਨੂੰ ਪ੍ਰਾਪਤ ਹੋ ਗਿਆ ਅਤੇ ਜਦੋਂ ਬ੍ਰਹਮ ਦੀ ਅਵਸਥਾ ਵਿੱਚ ਪਹੁੰਚ ਗਿਆ ਨਾ ਤਾਂ ਫਿਰ ਇਸ਼ਨਾਨ ਕਰਨਾ ਛੱਡ ਦਿੱਤਾ ਕਿਉਂਕਿ ਗ੍ਰੰਥ ਕਹਿੰਦਾ ਵੀ ਗਿਆਨ ਭਇਆ ਤੋ ਕਰਮੈ ਨਾਸ ਜਦੋਂ ਗਿਆਨ ਹੋ ਗਿਆ ਹੁਣ ਤਾਂ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਹੈ ਇਸ਼ਨਾਨ ਕਰਨਾ ਛੱਡ ਦਿੱਤਾ ਕਿਸੇ ਸਿੱਖ ਨੇ ਮਹਾਰਾਜ ਨੂੰ ਦੱਸਿਆ ਕਹਿਣ ਲੱਗੇ ਸਤਿਗੁਰੂ ਇਹਨੇ ਇਸ਼ਨਾਨ ਕਰਨਾ ਉਹ ਬਚਨ ਛੱਡ ਦਿੱਤਾ ਹੈ ਮਹਾਰਾਜ ਨੇ ਸਿੱਖ ਨੂੰ ਬੁਲਾ ਕੇ ਪੁੱਛਿਆ ਕਹਿਣ ਲੱਗੇ ਭਾਈ ਸਿੱਖਾ ਇਹ ਬਚਨ ਅਸੀਂ ਸੁਣਿਆ ਕੀ ਠੀਕ ਹੈ ਕਹਿਣ ਲੱਗਾ ਮਹਾਰਾਜ ਬਿਲਕੁਲ ਠੀਕ ਹੈ ਸਤਿਗੁਰੂ ਕਹਿਣ ਲੱਗੇ ਕਿਵੇਂ ਕਹਿਣ ਲੱਗਾ ਜੀ ਕਰਮ ਕਰਦਾ ਸੀ ਇਸ਼ਨਾਨ ਪਾਣ ਮਰਿਆਦਾ ਇਸ ਵਾਸਤੇ ਕਿ ਮੈਨੂੰ ਗਿਆਨ ਹੋਵੇ ਹੁਣ ਮੈਨੂੰ ਗਿਆਨ ਹੋ ਗਿਆ ਹੁਣ ਕਰਮ ਕਰਨ ਦੀ ਕੀ ਲੋੜ ਹੈ ਸਤਿਗੁਰੂ ਕਹਿਣ ਲੱਗੇ ਤੇਰਾ ਬਚਨ ਬਿਲਕੁਲ ਠੀਕ ਹੈ ਕਿ ਜਦੋਂ ਗਿਆਨ ਹੋ ਜਾਵੇ ਕਰਮ ਕਰਨ ਦੀ ਲੋੜ ਨਹੀਂ ਪਰ ਗਿਆਨ ਹੋਣ ਦੇ ਬਾਵਜੂਦ ਵੀ ਗੁਰੂ ਦਾ ਬਚਨ ਮੰਨਣਾ ਜ਼ਰੂਰੀ ਹੈ ਗੁਰੂ ਦੇ ਬਚਨ ਦੇ ਵਿੱਚ ਹੀ ਰਹਿਣਾ ਪਵੇਗਾ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਇਸ ਤਰ੍ਹਾਂ ਤੀਸਰਾ ਵਿਅਕਤੀ ਉਹ ਹੈ ਜਿਹੜਾ ਚੰਗੇ ਮਾੜੇ ਦੀ ਪਛਾਣ 'ਤੇ ਜਾਣਦਾ ਪਰ ਲਾਲਸਾ ਰੱਖਦਾ ਵੀ ਕਰ ਹੀ ਲਵਾਂ ਪਤਾ ਵੀ ਮਾੜਾ ਕਰਮ ਲਾਲਸਾ ਹੈ ਅਤੇ ਚੌਥਾ ਉਹ ਹੈ ਜਿਹੜਾ ਮਾੜੇ ਕੰਮ ਹੀ ਕਰਦਾ ਅਤੇ ਚੰਗਾ ਕੰਮ ਕਹੀਏ ਤਾਂ ਦਲਿੱਦਰ ਕਰਦਾ ਉਹਨੂੰ ਚੌਥਾ ਵਿਅਕਤੀ ਕਿਹਾ ਮਹਾਰਾਜ ਕਹਿੰਦੇ ਚਾਰ ਤਰ੍ਹਾਂ ਦੇ ਵਿਅਕਤੀ ਹੁੰਦੇ ਹਨ ਲੱਗਾ ਜਾਹੇ ਕੋ ਭਾਵਨਾ ਸੂਜਾ ਮਰਨਾ ਆ ਇੱਕ ਵਿਅਕਤੀ ਉਹ ਹੈ ਜਿਹਦੀ ਭਾਵਨਾ ਲੱਗ ਗਈ ਹੈ ਉਹਨੂੰ ਇਹ ਸਮਝ ਪੈ ਗਈ ਮੈਂ ਅੱਜ ਹੀ ਮਰ ਜਾਣਾ ਹੈ ਬਸ ਜਿਹੜਾ ਮੈਂ ਸਾਹ ਲੈ ਲਿਆ ਇਹੋ ਹੀ ਮੇਰਾ ਸਾਹ ਹੈ ਫਿਰ ਉਹ ਸਾਹ ਨੂੰ ਗਵਾਵੇਗਾ ਨਹੀਂ ਕਿਉਂ ਨਹੀਂ ਗਵਾਵੇਗਾ ਇਹਨੂੰ ਮੈਂ ਸਫਲਾ ਕਰ ਲਵਾਂ ਪਰ ਇਹ ਸਮਝ ਕਿਸੇ ਵਿਰਨੇ ਨੂੰ ਪੈਂਦੀ ਹੈ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਪੁੱਛਿਆ ਨਾ ਆਪਣੇ ਸਾਥੀਆਂ ਨੂੰ ਕਹਿਣ ਲੱਗੇ ਜ਼ਿੰਦਗੀ ਕਿੰਨੀ ਕੁ ਲੰਮੀ ਹੈ ਅਤੇ ਇੱਕ ਨੇ ਬਚਨ ਕੀਤਾ ਮਹਾਰਾਜ ਕੱਲ੍ਹ ਦਾ ਪਤਾ ਨਹੀਂ ਸੂਰਜ ਵੇਖਾਂਗੇ ਕਿ ਨਹੀਂ ਦੂਜੇ ਨੂੰ ਪੁੱਛਿਆ ਤੇਰਾ ਕੀ ਵਿਚਾਰ ਹੈ ਮਹਾਰਾਜ ਹੁਣ ਦਾ ਪ੍ਰਸ਼ਾਦਾ ਛਕਿਆ ਸ਼ਾਮ ਦਾ ਪਤਾ ਨਹੀਂ ਛਕਾਂਗੇ ਕਿ ਨਹੀਂ ਉਹ ਥੋੜ੍ਹਾ ਜਿਹਾ ਹੋਰ ਉਰੇ ਆ ਗਿਆ ਦੋਨਾਂ ਨੇ ਪੁੱਛਿਆ ਕਹਿਣ ਲੱਗੇ ਸਤਿਗੁਰੂ ਤੁਹਾਡਾ ਕੀ ਵਿਚਾਰ ਹੈ ਤੁਸੀਂ ਕੀ ਸਮਝਦੇ ਜ਼ਿੰਦਗੀ ਬਾਰੇ ਅਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਹਮ ਆਦਮੀ ਹਾਂ ਇੱਕਦਮ ਅਸੀਂ ਇਹ ਬਚਨ ਕਹਿੰਦੇ ਹਾਂ ਜੇ ਸਾਹ ਆ ਗਿਆ ਤਾਂ ਬੰਦਾ ਨਹੀਂ ਆ ਗਿਆ ਤਾਂ ਮੁਰਦਾ ਜਿਹਨੇ ਇਹ ਗੱਲ ਜਾਣ ਲਈ ਹੈ ਕਿ ਮੈਂ ਮਰਨਾ ਹੈ ਮੇਰੀ ਅੱਜ ਹੀ ਮੌਤ ਹੈ ਜਿਹਨੇ ਇਸ ਗੱਲ ਨੂੰ ਸਮਝ ਲਿਆ ਹੈ ਗਿਆਨ ਸਮਝ ਆਪਾ ਲਖਿਓ ਭੇਟਿਓ ਗੁਰੂ ਸਮਾਜ ਅਤੇ ਉਸਨੇ ਗੁਰੂ ਦੇ ਗਿਆਨ ਨੂੰ ਸਮਝ ਕੇ ਆਪਾ ਭਾਵ ਜਾਣ ਲਿਆ ਅਤੇ ਗੁਰੂ ਪਾਤਸ਼ਾਹ ਨੇ ਫਿਰ ਐਸੀ ਉਹਦੇ 'ਤੇ ਕਿਰਪਾ ਕੀਤੀ ਹੈ ਕਿ ਉਹ ਗੁਰੂ ਸਮਾਜ ਨੂੰ ਮਿਲਦਾ ਹੈ ਗਿਆਨ ਦੀ ਸਮਝ ਪ੍ਰਾਪਤ ਕਰਕੇ ਗੁਰੂ ਨੂੰ ਪ੍ਰਾਪਤ ਕਰ ਲੈਂਦਾ ਪਰ ਗੁਰੂ ਨੂੰ ਪ੍ਰਾਪਤ ਉਹ ਕਰਦਾ ਜਿਹਨੂੰ ਇਹ ਸਮਝ ਪੈ ਗਈ ਹੈ ਕਿ ਇਹ ਮੇਰੀ ਜ਼ਿੰਦਗੀ ਦਾ ਆਖਰੀ ਸਮਾਂ ਹੈ ਸਫਲਾ ਕਰ ਲਵਾਂ ਨਾਮ ਜਪ ਕੇ ਜਿਹੜੇ ਇਸ ਤਰ੍ਹਾਂ ਜਪਦੇ ਸਫਲੇ ਹੁੰਦੇ ਹਨ ਜੈਸੀ ਜੈਸੀ ਵਾਸ਼ਨਾ ਤੈਸਾ ਚਿੱਤ ਤੁਰੰਗ ਗੁਰਮੁਖੋ ਜਿਸ ਤਰ੍ਹਾਂ ਦੀ ਵਾਸ਼ਨਾ ਹੋਵੇਗੀ ਮਨ ਦੀਆਂ ਲਹਿਰਾਂ ਉਸੇ ਤਰ੍ਹਾਂ ਦੀਆਂ ਹੀ ਹੋਣਗੀਆਂ ਜੇ ਤੁਹਾਡੀ ਵਾਸ਼ਨਾ ਲੋਭ ਵਾਲੀ ਹੈ ਨਾ ਤਾਂ ਤੁਹਾਡੇ ਵਿੱਚ ਸੰਕਲਪ ਵੀ ਤੁਹਾਨੂੰ ਲੋਭ ਵਾਲੇ ਹੀ ਆਉਣਗੇ ਫੁਰਨੇ ਵੀ ਲੋਭ ਵਾਲੇ ਸੁਪਨੇ ਵੀ ਲੋਭ ਵਾਲੇ ਹੀ ਆਉਣਗੇ
क्योंकि वासना लोभ वाली है, सुपने भी उस तरह के ही आवगे, विचार भी उस तरह के ही, बंदे भी तुहानू उस तरह के ही मिलने, तो तुहाडी जोटी भी उन्होंने नाल ही बनेगी। तो जे तुहाडे अंदर काम की वासना तो तुहाडे फुरने भी उस तरह के हो जाएंगे, तुहाडे नाल बहन उठन वाले भी उस तरह के, तुहानू सुपने भी उस तरह के ही मिलने। जैसी जैसी वासना, जिस तरह की किसी की वासना होंदी है, महाराज कहन लगे तैसा चित तरंग, मन दियां लहरां भी उस तरह दियां होणगियां, विचार भी उवें दे ही होणगे, ख्याल भी उस तरह दे हो जांदे हन। जां ते सकले सुखी होवै बिखै ब्रह्म को रंग। पर गुरमुखो, जिन्हां नूं ब्रह्म दा रंग लग जांदा, प्यार लग जांदा, वह सुखी हो जांदे, क्योंकि लोभ वाले नूं फुरने लोभ दे आउणे, काम वाले नूं फुरने काम दे आउणे, ते ब्रह्म वाले नूं फुरना भी ते ब्रह्म दा ही आउणा ना। गुरु वाले नूं फुरना भी गुरु का ही आना, बाणी पढ़न वाले नूं फुरना भी बाणी का ही आना, उन्हूं रात नूं दर्शन होणगे सुत्या सुपने दे विच श्री दरबार साहब दे, गुरु साहब दे, बाणी पढ़दिआं गुरसिखां दे। वासना है, किसी की माड़ी है, किसी की चंगी है, पर जिहो जी वासना है, संकल्प भी उस तरह के ही होंदे, फुरने भी उस तरह के आउंदे हन, ते जिहदी चंगी वासना उहदे फुरने भी चंगे हन। पूरन गुर ते पूरनो पूरन घटे न अंग, क्योंकि गुरु पूरा है, तो पूरे गुरु दे कोलों पूरियां दातां मिलदियां, पूरे का किया सब केश पूरा घाट वाद केश नाही, गुरु दा कीता सब कुछ पूरा, क्योंकि गुरु पूरा है, गुर पूरा जिन सिमरिया सही पै निहाल, पूरा प्रभ आराध्या पूरा जाका, नानक पूरा पाया पूरे के वचन महाराज दे, क्योंकि गुरु पूरा है, ते पूरे गुरु दे कोलों फिर पूरी दात मिलदी है, जिहड़ी कदे घटदी नहीं है, कदे मुकदी नहीं है। मुकत जोगत बपुरी कहां ऐसा गूढ़ा रंग, गुरु एहो जिहा प्रेम दा रंग चाढ़ दिंदा है भी ये मुक्ति ते विचारी कुछ भी नहीं है। दुनिया दे लोग मुक्ति पिछे भजे फिरदे, मुक्त हो जाइए मुक्त हो जाइए, महाराज कहन लगे मुक्त बपड़ी भी ज्ञानी त्यागे, ज्ञानियां नूं मुक्ति भी नहीं चाहीदी, कहन लगे मुक्ति की है, साडा ते प्रेम गुरु दे नाल लग गया, साड़ी ते प्रीति गुरु नाल बन गई है, मुक्त बपड़ी भी ज्ञानी त्यागे, ज्ञानी महापुरखा ने मुक्ति नूं भी कुछ नहीं समझिया, इनू भी अंगीकार नहीं करदे, क्योंकि प्रेम गुरु नाल लग गया। राज ना चाहो मुक्त ना चाहो मन प्रीत चरण कमलारे, गुरु ग्रंथ साहिब दी बाणी विच भगतां ने आखिया, कहन लगे महाराज ना ते दुनिया दा राज चाहीदा ते ना मुक्ति चाहीदी है। सतगुरु कहिंदे की चाहीदा, कहन लगे मन प्रीत चरण कमलारे, तुहाडे कमलां वर्गे सोहणे चरणां दे नाल साडी प्रीति बनी रहे, इहदे तों बिना कुछ नहीं चाहीदा। एक वारी आखिए सतनाम श्री वाहिगुरु। सतगुरु पातशाह इत्थे वचन करदे, कहन लगे मुक्त जुगत बपुरी कहां, ये विचारी मुक्ति ते मुक्ति दियां जुगतियां साधन करने, ध्यान लाउणे, समाधियां लाउणियां की ने उहनां दे अगे जिन्हां नूं नाम दा गूढ़ा रंग चढ़िया है। सतगुरु पातशाह जी अगे होर उपदेश बख्शिश करनगे, अगले दीवान विच सरवण करांगे, समय दी समाप्ति फुलां दी मुआफी लिखै बख्शन हार बख्श लै। वाहिगुरु जी का खालसा वाहिगुरु जी। सतनाम श्री वाहिगुरु साहिब जीओ। सिखो शब्द